subscribe to our YouTube channel. Press the bell icon to get the latest updates. तालियां मार के तुम्हारा स्वागत किया जाए। बोले अज के इस बहुत भरमे इकट्ठ विच विराजमान मेरे सत्कारयोग बीबिया भैन बजुर्ग पिंड के सारे नौजवान स्टेज उपर मेरा छोटा वीर बच्चा वर्गा दलबीर सिंह गोल्डी सब तो पहला फतेह प्रवान करो वाहेगुरु जी का खालसा वाहेगुरु जी की फतेह। दोस्तों गोल्डी को मैं बहुत देर तो अरसे तो देख रहा जो ये पंजाब यूनिवर्सिटी का प्रेसिडेंट सी बहुत होनहार बहुत काबिल बहुत संजम च रह के अपना काम करने वाला और बहुत मिठ बोलना हलीमी भरिया ये जेडे गुण ने यह आम सियासतदानों में नहीं होंगे। MLA बन के बंदे के टेबर बदल जाते हैं उन्होंने चाल चलन बदल जाते हैं लेकिन इस नौजवान ने तुहाडे इलाके का माण पंजाब की विधानसभा च और पंजाब भर के धूरी का बहुत माण ते नाम जरा उच्चा किया वा तुम इसलिए मैं गोल्डी नूं कला गोल्ड नहीं समझता मतलब इन द सेंस के गोल्डी का नाम सिर्फ गोल्डी नहीं गा ये प्योर सोना वा तुहाडे इलाके का प्योर सोना और मेरी गल ध्यान रखना तुसीं थोड़ा जिहा पिट ते हथ रखियो तुसीं इहदी थोड़ी पिट ते हथ रखियो वह दिन दूर नहीं गा जिदन सही महीने विच धूरी नूं पंजाब दा मुख्यमंत्री मिलेगा। उमर इहदे पासे ते आ उमर इहदे नाल आ और काबल ते एक अच्छा तजर्बेकार इंसान बन के ये पंजाब की सेवा करेगा। और जिथों तक अज की गल रह गई है भगवंत मान नूं तां हवा च लई फिरदे ने उहदी पार्टी वाले पिछले वाली भी इदां ही करदे सी 100 सीट 100 सीट आम आदमी पार्टी सीटां निकलियां विचों 20 ते हुण भी इह शोर मचाउण वाली पार्टी आ यह फेसबुक के उत्ते ज्यादा चलने वाली पार्टी आ जमीन के उत्ते भगवंत मान ने जिदा इन्होंने फरमाया कि 2 टर्म मैंबर पार्लियामेंट आ और धूरी विचों भी उहदा जो वोट पई आ हुणे ही औरतों ने भैणा ने गवाही दी आ बच्चे बच्चे ने कहते सानू कभी दिसिया ही नहीं गा कभी लभिया ही नहीं गा कभी कोई काम ही नहीं किया। इस पहले गल है कि मुढ़ले तौर पर ही भगवंत मान नूं तुहानूं इत्थों रद्द कर देना चाहिए वा और दलबीर गोल्डी MLA बना के हल्के धूरी का तुम पंजाब की विधानसभा भेजना चाहिए। ये अपील करने वास्ते मैं 300 किलोमीटर दूर अपनी लड़ाई छड़ के जिहड़ी जगीर कौर दे नाल मेरी अरसे तो 6वीं इलेक्शन है भाओ तो भैणों उही जिहड़ी SGPC की प्रधान रही है अपना डेरा उहदे कोल बहुत सरमाया उहदे कोल बादलां की सच्ची बाह पर मैं सोचा कि जे मैं धूरी ना गया तो मैं समझूंगा कि मैं कोई ना कोई मेरी कमी रह गई है तो मैं सब तुहानूं अज तुहाडी कचहरी च जो बिल्कुल हड बीती है मेरे नाल जो मैं इन्हां पखंडी लोकां दे नाल जिहड़े इनकलाब इनकलाब बदलाओ बदलाओ ये सारे फर्जी नारे ने मेरे वीरों ते भैणों ते भाओ ते बजुर्गो ये कोई बदलाव नहीं चाहुंदे ये सिर्फ केजरीवाल पंजाब नूं एक्सप्लॉइट इहदा शोषण करना चाहुंदा वा क्योंकि दिल्ली दा स्टेट ही है नहीं जी दिल्ली का एक शहर है एक म्यूनसिपैलिटी है इहदे कोल कोई पुलिस नहीं गई इहदे कोल कोई महकमा नहीं गा इहदे कोल कोई ताकत नहीं गई यह पंजाब खाण के तुहाडे भोले भाले लोकां दे जज्बातां नूं उछाल के उहनां नूं फरगला के इह पंजाब च राज करना चाहुंदा। इहनूं पुछो तूं पैदा तां होया इस हाल च तूं इस हाल तों क्यों नहीं इलैक्शन लड़दा जे तूं कहिंदा एड्डा सच्चा सुच्चा इंसान है जिहड़े बंदे दी मां धरती हुंदी उत्थों बंदा लड़दा इलैक्शन ते दूजा सूबे नूं जाके इलैक्शन लड़दा। इस लई मैं तां तुहानूं सिर्फ गवाही और सच्ची गवाही देने वास्ते इतने हाजिर हुआ। इस तो पहला कि पखंडियां का फर्जी इनकलाबियां का गल दसा तो मैं अकाली दल बारे चंद शब्द कहना चाहना भाओ अकाली दल बहुत अच्छी पार्टी सी साड़ी मां पार्टी सी पंजाब की जिन्हां साडे पुरखियां ने गुरु साडे बजुर्गां ने गुरुद्वारा साहब जिहड़े सी महंता तो आजाद करवाउण की लहर चो पैदा हुई 100 साल पिछे साडे बजुर्गां ने साडे पुरखियां ने इस विच बहुत योगदान पाया
ਕੁਰਬਾਨੀਆਂ ਦਿੱਤੀਆਂ, ਜੇਲਾਂ ਕੱਟੀਆਂ ਤਾਂ ਇਹ ਪਾਰਟੀ ਖੜੀ ਹੋਈ। ਔਰ ਪਾਰਟੀ ਤੁਸੀਂ ਦੇਖ ਲਓ ਕਿੱਦਾਂ ਦੇ ਲੋਕਾਂ ਦੇ ਹੱਥਾਂ ਵਿੱਚ ਰਹੀ ਹੈ। ਮਾਸਟਰ ਤਾਰਾ ਸਿੰਘ ਜਦੋਂ ਆਪਣਾ ਦੇਸ਼ ਆਜ਼ਾਦ ਹੋ ਰਿਹਾ ਸੀਗਾ, ਮਾਸਟਰ ਤਾਰਾ ਸਿੰਘ ਹਿੰਦੂ ਪਰਿਵਾਰ ਚ ਪੈਦਾ ਹੋਇਆ ਸੀਗਾ, ਲੇਕਿਨ ਉਸ ਨੂੰ ਵਿਚਾਰਧਾਰਾ ਸਿੱਖਾਂ ਦੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਇੰਨੀ ਪ੍ਰਭਾਵਿਤ ਕੀਤੀ ਕਿ ਨਾ ਸਿਰਫ ਸਿੱਖ ਬਣਿਆ ਬਲਕਿ ਸਿੱਖਾਂ ਨੇ ਹੱਥਾਂ ਤੇ ਚੱਕ ਕੇ ਉਸ ਨੂੰ ਐਸਜੀਪੀਸੀ ਦਾ ਪ੍ਰਧਾਨ ਬਣਾਇਆ। ਅਕਾਲੀ ਦਲ ਦਾ ਪ੍ਰਧਾਨ ਰਿਹਾ ਬਹੁਤ ਅਰਸਾ ਭਰਾਓ, ਇਹ ਉਹ ਲੋਕਾਂ ਦੀ ਪਾਰਟੀ ਸੀ। ਸੰਤ ਫਤਿਹ ਸਿੰਘ, ਸੰਤ ਚੰਨਣ ਸਿੰਘ, ਜਥੇਦਾਰ ਗੁਰਚਰਨ ਸਿੰਘ ਤੋੜਾ 25 ਸਾਲ ਐਸਜੀਪੀਸੀ ਦਾ ਪ੍ਰੈਜ਼ੀਡੈਂਟ ਰਿਹਾ, ਉਹਦਾ ਘਰ ਜਾ ਕੇ ਦੇਖ ਲਓ, ਅੱਜ ਵੀ ਗਲੀ ਵਿੱਚ ਉਹਦਾ ਦਰਵਾਜ਼ਾ ਖੁੱਲਦਾ ਵਾ। 7 ਕਿੱਲੇ ਜ਼ਮੀਨ ਹੈ ਸਿਰਫ ਮੇਰੇ ਵੀਰੋ, ਸੈਂਕੜੇ ਬਹੁਤ ਲੰਬੀਆਂ ਜੇਲ੍ਹਾਂ ਕੱਟੀਆਂ ਇਹਨਾਂ ਲੋਕਾਂ ਨੇ। ਮੇਰੇ ਆਪਣੇ ਪਿਤਾ ਸਰਦਾਰ ਸੁਖਜਿੰਦਰ ਸਿੰਘ ਪੰਜਾਬ ਦੇ ਵਿਦਿਆ ਮੰਤਰੀ ਰਹੇ, ਉਹ ਅਕਾਲੀ ਸੀ। ਪਰ ਅੱਜ ਦਾ ਅਕਾਲੀ, ਹੁਣ ਤਾਂ ਮੈਨੂੰ ਸ਼ਰਮ ਆਉਂਦੀ ਆ, ਇਹਨੂੰ ਬਾਦਲ ਦਾ ਦਲ ਤਾਂ ਕਹਿ ਦਿਆ ਕਰੋ, ਅਕਾਲੀ ਸ਼ਬਦ ਇਹਨਾਂ ਵਾਸਤੇ ਇਸਤੇਮਾਲ ਕਰਨਾ ਜਾਇਜ਼ ਨਹੀਂ ਗਾ ਭਰਾਓ। ਇਹਨਾਂ ਨੇ ਮਿੱਟੀ ਚ ਰੋਲਤਾ, ਇਹਨਾਂ ਨੇ ਬੇੜਾ ਗਰਕ ਕਰ ਦਿੱਤਾ ਅਕਾਲੀ ਦਲ ਦਾ। ਜਿਹੜੇ ਸਾਡੇ ਸਿਧਾਂਤ ਸੀਗੇ, ਜੋ ਅਸੀਂ ਆਨੰਦਪੁਰ ਸਾਹਿਬ ਦੇ ਮਤੇ ਵਿੱਚ ਮੰਗਾਂ ਘੜੀਆਂ ਕਿ ਅਸੀਂ ਵੱਧ ਅਧਿਕਾਰ ਚਾਹੁੰਦੇ ਹਾਂ ਦੇਸ਼ ਵਿੱਚ, ਸੂਬੇ ਮਜ਼ਬੂਤ ਹੋਣੇ ਚਾਹੀਦੇ ਆ, ਘੱਟ ਗਿਣਤੀਆਂ ਦੇ ਮੁਦਈ ਆ, ਕਿਸਾਨਾਂ ਦੇ ਮੁਦਈ ਆ, ਅੱਜ ਕੀ ਕਰਦੇ ਨੇ ਇਹ? ਜੰਮੂ ਕਸ਼ਮੀਰ ਦੇ 3 ਟੋਟੇ ਕੀਤੇ ਮੋਦੀ ਨੇ, 3 ਟੋਟੇ ਲਦਾਖ, ਕਸ਼ਮੀਰ, ਜੰਮੂ ਅਲੱਗ ਅਲੱਗ, ਤੇ ਇਹਨਾਂ ਪਖੰਡੀ ਬਾਦਲਾਂ ਨੇ ਬੀਜੇਪੀ ਨੂੰ ਵੋਟਾਂ ਪਾਈਆਂ ਲੋਕ ਸਭਾ ਵਿੱਚ। ਮੁਦਈ ਬਣੇ ਇਹ ਕਿਹੜੇ ਮੂਹਰੇ ਕਹਿਣਗੇ ਕਿ ਅਸੀਂ ਫੈਡਰਲ ਢਾਂਚੇ ਦੇ ਮੁਦਈ ਆ, ਕਿਹੜੇ ਮੂਹਰੇ ਕਹਿਣਗੇ ਕਿ ਅਸੀਂ ਵੱਧ ਅਧਿਕਾਰਾਂ ਨੇ ਮੁਦਈ ਆ। ਇੱਥੇ ਹੀ ਬਸ ਨਹੀਂ, ਜੋ ਅਕਾਲੀ ਦਲ ਨੇ ਪਿਛਲੇ 10 ਸਾਲਾਂ ਚ ਪੰਜਾਬ ਨੂੰ ਬਰਬਾਦ ਕੀਤਾ, ਔਰ ਸਭ ਤੋਂ ਜ਼ਿਆਦਾ ਤੋਹੀਨ ਉਦੋਂ ਸ਼ਰਮ ਆਈ ਜਦੋਂ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਇੱਕ ਮੁੱਖ ਦਰਸ਼ਕ ਬਣ ਕੇ ਦੇਖੀਆਂ ਬਲਕਿ ਕਰਵਾਈਆਂ, ਔਰ ਇਹਨਾਂ ਨੇ ਕਿਸੇ ਨੂੰ ਸਜ਼ਾ ਨਹੀਂ ਦਿੱਤੀ, ਕਿਸੇ ਨੂੰ ਫੜਨ ਦੀ ਕੋਸ਼ਿਸ਼ ਨਹੀਂ ਕੀਤੀ। ਇਹਨਾਂ ਨੂੰ ਸਭ ਪਤਾ ਸੀ ਮੈਂ ਕੌਣ ਕਰਵਾ ਰਿਹਾ ਵਾ, ਕਿਉਂ ਹੋ ਰਹੀਆਂ ਨੇ। ਔਰ ਜਿਹੜੇ ਲੋਕ ਕੋਟਕਪੂਰ ਦੇ ਚੌਂਕ ਵਿੱਚ ਔਰਤਾਂ, ਬਜ਼ੁਰਗ, ਸੰਤ, ਮਹਾਂਪੁਰਸ਼ ਜਾ ਕੇ ਇਨਸਾਫ ਮੰਗਣ ਲਈ ਬੈਠੇ ਉੱਥੇ ਕੋਟਕਪੂਰੇ ਦੇ ਬਹਿਬਲ ਚਲਾ, ਇਹਨਾਂ ਦੇ ਪੁਲਿਸ ਦੇ ਗੁੰਡਿਆਂ ਨੇ ਜਾ ਕੇ ਗੋਲੀਆਂ ਮਾਰ ਕੇ ਉਹਨਾਂ ਨੂੰ, 2 ਨੌਜਵਾਨਾਂ ਨੂੰ ਭਰਾਓ ਬਹਿਬਲ ਕਲਾ ਦੀ ਧਰਤੀ ਦੇ ਉੱਤੇ ਮਾਰ ਦਿੱਤਾ ਬਰਗਾੜੀ ਵਿੱਚ ਜਾ ਕੇ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਅਕਾਲੀ ਦਲ ਹੋਵੇ ਤੇ ਸੁਮੇਧ ਸਿੰਘ ਸੈਣੀ ਉਹਦਾ ਡੀਜੀਪੀ ਹੋਵੇ, ਇਹਨਾਂ ਨੂੰ ਕੋਈ ਅੱਛਾ ਅਫਸਰ ਨਹੀਂ ਲੱਭਾ, ਕੋਈ ਕਾਬਿਲ ਸਿੱਖ ਅਫਸਰ ਨਹੀਂ ਲੱਭਿਆ? ਸੁਮੇਧ ਸਿੰਘ ਸੈਣੀ ਉਹ ਬੰਦਾ ਜਿਸ ਨੇ ਪੰਜਾਬ ਵਿੱਚ ਸੈਂਕੜੇ ਨੌਜਵਾਨਾਂ ਦੇ ਚੱਡੇ ਪਾੜੇ, ਝੂਠੇ ਪੁਲਿਸ ਮੁਕਾਬਲੇ ਬਣਾਏ ਤੇ ਸਿੱਖ ਨੌਜਵਾਨਾਂ ਦੇ ਕਤਲ ਨਾਲ ਉਹਦੇ ਹੱਥ ਰੰਗੇ ਹੋਏ ਨੇ। ਆ ਬਾਦਲ ਅਕਾਲੀ ਦਲ ਸੀਗਾ ਮੇਰੇ ਵੀਰੋ, ਤੁਹਾਡੇ ਲਾਗੇ ਇਜ਼ਹਾਰ ਆਲਮ, ਇਹਨੂੰ ਕੋਈ ਹੋਰ ਨਹੀਂ ਲੱਭਿਆ MLA ਦੀ ਟਿਕਟ ਦੇਣ ਵਾਲਾ, ਜਿਹੜਾ ਆਲਮ ਸੈਨਾ ਬਣਾ ਕੇ ਬੈਠਾ ਸੀਗਾ ਉਹਦੀ ਘਰਵਾਲੀ ਨੂੰ ਟਿਕਟ ਦਿੱਤੀ ਹੈ। ਇਸ ਲਈ ਮੈਂ ਤੁਹਾਨੂੰ ਸਭ ਨੂੰ ਇਹ ਕਹਿਣ ਆਇਆ ਵਾਂ ਕਿ ਅਕਾਲੀ ਦਲ ਬਹੁਤ ਅੱਛੀ ਪਾਰਟੀ ਆ, ਗਾਹ ਵੀ ਰਵੇਗੀ ਸ਼ਾਇਦ, ਪਰ ਬਾਦਲ ਦਲ ਦੇ ਉਮੀਦਵਾਰ ਨੂੰ ਐਸੀ ਕਰਾਰੀ ਭਾਂਜ ਦਿਓ ਇੱਥੋਂ ਕਿ ਮੁੜ ਕੇ ਇਹ ਚੋਣਾਂ ਲੜਨ ਦੇ ਬਾਰੇ ਸੋਚਣ ਮੇਰਾ ਲੋਕ ਪਾਓ। ਅਕਾਲੀ ਦਲ, ਬਾਦਲ ਦਲ ਸੋਰੀ, ਅੱਜ ਕਿਸੇ ਖੇਡ ਵਿੱਚ ਨਹੀਂ, ਕਿਸੇ ਖੇਡ ਚ ਨਹੀਂ ਗਾ। ਜਿਹੜੇ ਸਿਆਸੀ ਮਾਹਰ ਨੇ, ਕੋਈ ਕਹਿੰਦਾ 15 ਸੀਟਾਂ ਮਿਲ ਜਾਣਗੀਆਂ, ਕੋਈ ਕਹਿੰਦਾ 20-21 ਮਿਲ ਜਾਣਗੀਆਂ, ਸਰਕਾਰ ਬਣਾਉਣ ਦੀ ਖੇਡ ਚ ਨਹੀਂ ਗਾ ਮੇਰੇ ਵੀਰੋ। ਇਸ ਵਿੱਚ ਜਿਹੜੇ ਲੋਕ ਅਕਾਲੀ ਦਲ ਨੂੰ ਵੋਟ ਪਾਉਣਗੇ, ਉਹ ਸਮਝ ਲਓ ਕਿ ਬੇਇਨਸਾਫੀ ਦੇ ਖਿਲਾਫ, ਗੁਰੂ ਗ੍ਰੰਥ ਸਾਹਿਬ ਦੇ ਅਪਮਾਨ ਦੇ ਖਿਲਾਫ, ਔਰ ਜੋ ਅਕਾਲ ਤਖ਼ਤ ਸਾਹਿਬ ਦਾ ਇਹਨਾਂ ਨੇ ਦੁਰਉਪਯੋਗ ਕੀਤਾ, ਜਥੇਦਾਰਾਂ ਨੂੰ ਇਹ ਬਦਲਦੇ ਨੇ ਜਿਹੜੇ ਕੱਪੜੇ ਬਦਲੇ ਹੁੰਦੇ ਆ, ਜਥੇਦਾਰਾਂ ਨੂੰ ਆਪਣਾ ਹੱਥ ਧੋਖਾ ਬਣਾ ਕੇ ਰੱਖਿਆ, ਇਸ ਲਈ ਇਹਨਾਂ ਨੂੰ ਇਸ ਇਲੈਕਸ਼ਨ ਵਿੱਚ ਜ਼ਿਆਦਾ ਤੋਂ ਜ਼ਿਆਦਾ ਸਜ਼ਾ ਦੇ ਹੱਕਦਾਰ ਨਹੀਂ ਪਾਉਂ। ਹੁਣ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ ਆਮ ਆਦਮੀ ਪਾਰਟੀ। ਦੋਸਤੋ, ਮੈਂ 20-22 ਸਾਲ ਕਾਂਗਰਸ ਵਿੱਚ ਸੇਵਾ ਕੀਤੀ ਸੀ, 5 ਇਲੈਕਸ਼ਨਾਂ ਤੇ 5ਵੀਂ ਇਲੈਕਸ਼ਨ ਕਾਂਗਰਸ ਦੇ ਸਿੰਬਲ ਤੋਂ ਮਿਲੀ, ਔਰ ਵਾਹਿਗੁਰੂ ਦੀ ਕਿਰਪਾ ਨਾਲ ਮੈਂ 31 ਹੰਕਾਰ ਨਾ ਸਮਝੋ, ਮੈਂ ਕਦੀ ਟਿਕਟ ਲੈਣ ਦਿੱਲੀ ਨਹੀਂ ਗਿਆ ਅੱਜ ਤੱਕ, ਕਿਉਂਕਿ ਜੇ ਅਗਰ ਮੇਰਾ ਕੰਮ ਬੋਲੇਗਾ, ਜੇ ਆਵਾਜ਼ ਧਰਤੀ ਤੋਂ ਆਵੇਗੀ, ਮੇਰੇ ਆਪੇ ਹਾਈਕਮਾਂਡ ਟਿਕਟ ਦੇਵੇਗੀ, ਔਰ ਐਤਕੀ ਤਾਂ ਮੈਂ ਹਾਈਕਮਾਂਡ ਦਾ ਦੇਣ ਨਹੀਂ ਦੇ ਸਕਦਾ। ਐਤਕੀ ਹਾਈਕਮਾਂਡ ਨੇ ਮੈਨੂੰ ਪਟਿਆਲੇ ਜੇਲ੍ਹ ਵਿੱਚ ਬੈਠੇ ਨੂੰ ਟਿਕਟ ਦਿੱਤੀ, ਪੁੱਛ ਲਓ ਗੋਲਡੀ ਨੂੰ ਪਟਿਆਲੇ ਜੇਲ੍ਹ ਤਾਂ ਥੋੜੇ ਡਰਦੇ ਸੀ ਮੇਰੇ ਪਿੱਛੇ। ਸੱਚੀ ਗੱਲ ਹੈ, ਜਿਹੜਾ ਜਦੋਂ ਮੇਰੇ ਤੇ ED ਨੇ ਮੁਕੱਦਮਾ ਦਰਜ ਕੀਤਾ, ਮੈਨੂੰ 78 ਦਿਨ ਜੇਲ੍ਹ ਚ ਰਹਿਣਾ ਪਿਆ। ਇਹ ਮੁਕੱਦਮਾ ਸਰਾਸਰ ਮਨ ਘੜਤ ਝੂਠਾ ਅਤੇ ਮੇਰੇ ਚਰਿੱਤਰ ਨੂੰ, ਮੇਰੇ ਕੈਰੈਕਟਰ ਅਸੈਸੀਨੇਸ਼ਨ ਦਾ ਅਟੈਂਪਟ ਸੀਗਾ, ਕਿਉਂਕਿ ਮੈਂ ਬੀਜੇਪੀ ਦੇ ਖਿਲਾਫ ਐਨ ਸਾਹਮਣੇ ਖੜ ਕੇ ਬੋਲਦਾ। ਮੈਂ ਕਿਸਾਨ ਅੰਦੋਲਨ ਵਿੱਚ ਗਿਆ, ਕਿਸਾਨਾਂ ਦੀ ਮਦਦ ਕੀਤੀ, ਜਿਹੜਾ ਡਿੱਬ ਡਿਬਾ ਬੱਚਾ ਮਾਰਿਆ ਗਿਆ ਉੱਥੇ ਰੁਦਰਪੁਰ ਦਾ, ਨਵਰੀਤ ਸਿੰਘ ਆਸਟ੍ਰੇਲੀਆ ਤੋਂ ਆਇਆ ਸੀ ਕ੍ਰਿਕਟਰ ਪਰੇਡ ਵਾਲੇ ਦਿਨ,
ਉਹਦਾ ਸਾਰਾ ਮੁੱਦਾ ਮੈਂ ਚੱਕਿਆ ਉਹਦੇ ਭੂਮ ਤੇ ਗਿਆ ਜਿੱਥੇ ਪ੍ਰਿਯੰਕਾ ਗਾਂਧੀ ਜੀ ਵੀ ਆਏ ਹੋਏ ਸੀ। ਉਸ ਤੋਂ ਬਾਅਦ ਉਸ ਪਰਿਵਾਰ ਨੂੰ ਨਾਲ ਲੈ ਕੇ ਉਹਦੇ ਦਾਦੇ ਨੂੰ ਹਰਦੀਪ ਸਿੰਘ ਨੂੰ ਮੈਂ ਦਿੱਲੀ ਦੇ ਹਾਈ ਕੋਰਟ ਦਾ ਦਰਵਾਜ਼ਾ ਖੜਕਾ ਕੇ ਜਾਂਚ ਲਾਈ। ਇਹ ਪੁਰਾ ਲੱਗਦਾ ਵਾ ਬੀਜੇਪੀ ਨੂੰ ਕਿ ਕੌਣ ਉਹਨਾਂ ਦੇ ਖਿਲਾਫ਼ ਬੋਲਦਾ ਔਰ ਇੱਥੇ ਬਸ ਨਹੀਂ ਕਹੋ ਲੁਆਪਾ ਦਾ ਕਾਲਾ ਕਾਨੂੰਨ ਬਣਾਇਆ ਗਿਆ ਮੋਦੀ ਦੇ ਵੱਲੋਂ। ਜਿੰਨੇ ਦੇਸ਼ ਦੇ ਵਿੱਚ ਜਿਹੜੇ ਅੱਛੇ ਲੋਕ ਨੇ ਜਿਹੜੇ ਮਨੁੱਖੀ ਅਧਿਕਾਰਾਂ ਦੀ ਲੜਾਈ ਲੜਦੇ ਨੇ ਸਭ ਚੱਕ ਚੱਕ ਕੇ ਇਸ ਬੰਦੇ ਨੇ ਉਸ ਕਾਨੂੰਨ ਦੇ ਤਹਿਤ ਭਾਰਤ ਵਿੱਚ ਅੰਦਰ ਕਰਦੇ ਜਿੰਨਾ ਚਾਹੁੰਦੇ। ਪੰਜਾਬ ਦੇ ਵਿੱਚ ਮੇਰੇ ਆਪਣੇ ਇਲਾਕੇ ਦਾ ਇੱਕ ਬਲਕਿ ਜਗੀਰ ਕੌਰ ਦਾ ਰਿਸ਼ਤੇਦਾਰ ਸੀਗਾ, ਇਟਲੀ ਤੋਂ ਆਇਆ ਜੋਗਿੰਦਰ ਸਿੰਘ ਗੁੱਜਰ ਉਹਦਾ ਨਾਮ ਹੈ। ਮੈਂ ਜਦੋਂ ਅਖਬਾਰ ਪੜ੍ਹੀ ਅਗਲੇ ਦਿਨ ਪਤਾ ਲੱਗਿਆ ਕਿ ਸਾਡੇ ਹਲਕੇ ਦਾ ਇੱਕ ਆਦਮੀ ਜੋ ਆਪਾਂ ਦੇ ਤਹਿਤ ਉਹਨਾਂ ਨੇ ਨਜ਼ਰ ਬੰਦ ਕਰਤਾ। ਮੈਂ ਉਹਦੇ ਪਿੰਡ ਗਿਆ, ਪਿੰਡ ਵਾਲਿਆਂ ਨੇ ਗਵਾਹੀ ਦਿੱਤੀ ਕਿ ਬਿਲਕੁਲ ਜੀ ਇਹ ਤਾਂ ਕਦੀ ਕੀੜੀ ਵੀ ਨਹੀਂ ਮਾਰੀ ਇਸ ਜ਼ਿੰਦਗੀ ਨੇ, ਇਹਦੇ ਤੇ ਦੇਸ਼ ਤੋਂ ਉਹਦਾ ਮੁਕੱਦਮਾ ਗਲਤ ਬਣਿਆ। ਭਰਾਓ ਮੈਂ ਨਹੀਂ ਦੇਖਿਆ ਕਿ ਮੇਰੇ ਹੱਕ ਦਾ ਵਾ, ਮੇਰੇ ਉਲਟ ਹੈ, ਮੇਰੇ ਨਾਲ ਹੈ ਕਿ ਨਹੀਂ। ਮੈਂ ਜੁਆਪਾ ਦੀ ਇਕੱਲੇ ਨੇ ਉਸ ਦੀ ਲੜਾਈ ਲੜ ਕੇ 15 ਦਿਨਾਂ ਚ ਜੋਗਿੰਦਰ ਸਿੰਘ ਗੁੱਜਰ ਨੂੰ ਉਹਦੇ ਘਰ ਵਾਪਸ ਬਾਇਜ਼ਤ ਭੇਜਿਆ। ਜਦੋਂ ਮੈਂ ਆਪਣੇ ਇਲਾਕੇ ਦਾ ਬੰਦਾ ਛਡਾਇਆ ਫਿਰ ਮੈਨੂੰ ਸਾਰੇ ਪੰਜਾਬ ਚ ਕਾਲਜ ਆਈ। ਮੈਂ ਉਹ ਜੁਆਪਾ ਦਾ ਕੈਂਪੇਨ ਬੀਜੇਪੀ ਦੇ ਖਿਲਾਫ ਇਹਦੀਆਂ ਏਜੰਸੀਆਂ NIA ਜੋ ਕੁਛ ਇੱਥੇ ਕੀਤਾ ਜਾ ਰਿਹਾ ਸੀ ਤਸ਼ੱਦਦ ਉਹਦੇ ਖਿਲਾਫ਼ ਪਿੰਡਾਂ ਪਿੰਡਾਂ ਵਿੱਚ ਜਾ ਕੇ ਲੜਿਆ। ਮੈਨੂੰ ਯਾਦ ਹੈ ਇੱਥੇ ਇੱਕ ਮੁੰਡਾ ਸ਼ਾਦੀਪੁਰ ਪਿੰਡ ਹੈ ਕੈਥਲ ਸਵਾਣੇ ਦੇ ਲਾਗੇ, ਮੈਂ ਉਹਦੇ ਪਿੰਡ ਵੀ ਗਿਆ। ਇੱਕ ਮੁੰਡਾ ਅਚਾਨਕ ਪਿੰਡ ਦਾ ਮਾਨਸਾ ਉਹਦੇ ਪਿੰਡ ਗਿਆ। ਇੱਕ ਸੇਰਾ ਪਿੰਡ ਹੈ ਰਾਜਪੁਰੇ ਦੇ ਲਾਗੇ ਉਹਦੇ ਪਿੰਡ ਗਿਆ, ਮਜੀਠੇ ਗਿਆ, ਨਵਾਂ ਸ਼ਹਿਰ ਗਿਆ। ਸਾਰੇ ਬੱਚਿਆਂ ਨੂੰ ਮੈਂ ਜਦੋਂ ਯੁਆਪਾ ਦੇ ਕਾਨੂੰਨ ਚੋਂ ਬਾਹਰ ਕਢਾਇਆ ਬੜਾ ਚੁੱਭਿਆ ਬੀਜੇਪੀ ਨੂੰ ਕਿ ਇੱਥੇ ਕੌਣ ਹੈ ਜਿਹੜਾ ਸਾਡੇ ਉਲਟ ਬੋਲਦਾ। ਭਰਾਓ ਔਰ ਜੋ ਕਾਲੀ ਸੂਚੀ ਵਿਦੇਸ਼ਾਂ ਚ ਲੋਕੀ 25-25 ਸਾਲ ਆਪਣੇ ਘਰ ਨਹੀਂ ਮੁੜ ਸਕਦੇ ਸੀਗੇ, ਇਹ ਸਾਰੀਆਂ ਲੜਾਈਆਂ ਜਦੋਂ ਮੈਂ ਲੜੀਆਂ ਤਾਂ ਬੀਜੇਪੀ ਨੇ ਕਿਹਾ ਇਹਨੂੰ ਬੰਦਾ ਬਣਾਓ। ਇੱਥੇ ਦੇਸ਼ ਵਿੱਚ ਬਦਲਾਖੋਰੀ ਦੀ ਰਾਜਨੀਤੀ ਆਮ ਚੱਲ ਰਹੀ ਹੈ। ED ਤਾਂ ਉਹ ਏਜੰਸੀ ਹੈ ਜਿਹੜੀ ਵੱਡੇ ਲੁਟੇਰਿਆਂ ਨੂੰ ਫੜਨਾ ਚਾਹੀਦਾ, ਅੰਬਾਨੀਆਂ ਨੂੰ, ਅਡਾਨੀਆਂ ਨੂੰ, ਵਿਜੇ ਮਾਲਿਆ ਨੂੰ, ਨੀਰਵ ਮੋਦੀ ਨੂੰ, ਆਹ ਬਾਦਲ ਵਰਗੇ ਜਿਹੜੇ 5-5 ਵਾਰ ਚੀਫ ਮਿਨਿਸਟਰ ਬਣੇ, 7 ਸਿਤਾਰੇ ਹੋਟਲ ਬਣਾਏ, ਪਰ ਫੜਿਆ ਉਹਨਾਂ ਦੇ ਖੇਰੇ ਨੂੰ। ਭਰਾਓ ਜੰਮੂ ਕਸ਼ਮੀਰ ਦੀ ਫਾਰਮਰ ਚੀਫ ਮਿਨਿਸਟਰ ਮਹਿਬੂਬਾ ਤੇ ED ਦਾ ਰੇਡ, ਖੇਰੇ ਤੇ ਰੇਡ, ਹੂਡਾ ਤੇ ਰੇਡ, ਚਿਦੰਬਰਮ ਤੇ ਰੇਡ, ਡੀ ਕੇ ਸ਼ਿਵ ਕੁਮਾਰ ਕਾਂਗਰਸ ਪ੍ਰੈਜੀਡੈਂਟ ਕਰਨਾਟਕਾ ਦਾ ਉਹਦੇ ਤੇ ਰੇਡ, ਅਨਿਲ ਦੇਸ਼ਮੁਖ ਸ਼ਿਵ ਸੈਨਾ ਦਾ ਉਹਦੇ ਤੇ ਰੇਡ, TMC ਦੇ ਲੀਡਰਸ ਤੇ ਰੇਡ, ਸਮਾਜਵਾਦੀ ਤੇ ਰੇਡ, ਪਰ ਬੀਜੇਪੀ ਦੇ ਕਿਸੇ ਲੀਡਰ ਤੇ ਨਹੀਂ ਰੇਡ। ਕਿਉਂ? ਸਭ ਤੋਂ ਵੱਡੀ ਕਾਰੋਬਾਰੀਆਂ ਦੀ ਪਾਰਟੀ ਹੈ। ਇੱਥੋਂ ਸਾਬਤ ਹੋ ਜਾਂਦਾ ਕਿ ਇਹ ਸਰਾਸਰ ਬਦਲਾਖੋਰੀ ਦੀ ਕਾਰਵਾਈ ਸੀ। ਪਰ ਇਹ ਬਦਲਾਖੋਰੀ ਦੀ ਕਾਰਵਾਈ ਦਾ ਮੌਕਾ ਕਿਹਨੇ ਨਹੀਂ ਦਿੱਤਾ? ਮੌਕਾ ਦਿੱਤਾ ਕੇਜਰੀਵਾਲ ਨੇ। ਇਹ ਜਿਹੜਾ ਮੇਰਾ ਮੁਕੱਦਮਾ ਚੱਕਿਆ ED ਨੇ, ਇਹ ਜਿਹੜਾ ਫਾਜ਼ਿਲਕਾ ਵਿੱਚ ਜਦੋਂ ਮੈਂ ਵਿਰੋਧੀ ਧਿਰ ਦਾ ਲੀਡਰ ਸੀਗਾ, ਜਦੋਂ ਮੈਂ ਲੀਡਰ ਆਫ ਆਪੋਜੀਸ਼ਨ ਜਿਹੜਾ ਚੌਕੀਦਾਰ ਹੁੰਦਾ ਪੰਜਾਬ ਦਾ, ਜਦੋਂ ਮੈਂ ਉਹਦੇ ਕੰਮ ਕੀਤੇ ਖੋਕ ਕੇ ਸਰਕਾਰਾਂ ਦਾ ਵਿਰੋਧ ਕੀਤਾ ਸਾਹਮਣੇ ਖੜ ਕੇ, ਤੇ ਜਦੋਂ ਰਾਣੇ ਗੁਰਜੀਤ ਨੂੰ ਅਸਤੀਫਾ ਦੇਣਾ ਪੈ ਗਿਆ ਮੇਰੇ ਕਰਕੇ, ਉਹਨਾਂ ਨੇ ਮੇਰਾ ਨਾਮ ਇੱਕ ਡਰੱਗਸ ਦੇ ਮਾਮਲੇ ਵਿੱਚ ਫਾਜ਼ਿਲਕਾ ਵਿੱਚ ਬਿਲਕੁਲ ਮਨ ਘੜਤ ਫਿਰ ਝੂਠਾ, ਜਿਹੜਾ ਕਿ ਮੈਂ ਇਕੱਲੇ ਨੇ ਕੇਸ ਲੜ ਕੇ ਸੁਪਰੀਮ ਕੋਰਟ ਤੱਕ ਮੈਂ ਰੋਕ ਲਗਵਾਈ ਹੁੰਦੀ, ED ਉਹੀ ਕੇਸ ਚੱਕਿਆ। ਔਰ ਹੁਣ ਕੇਜਰੀਵਾਲ ਦੇ ਇੱਕ ਬੰਦੇ ਪੰਕਜ ਗੁਪਤਾ ਨੇ, ਜਿਹੜਾ ਇਹਦਾ ਸਕੱਤਰ ਆ, ਉਹਨੇ ED ਨੂੰ ਇੱਕ ਝੂਠਾ ਬਿਆਨ ਦਵਾਇਆ ਕੇਜਰੀਵਾਲ ਨੇ ਮੇਰੇ ਖਿਲਾਫ਼, ਕਿ ਇਹ ਵਿਦੇਸ਼ਾਂ ਵਿੱਚ ਜਾ ਕੇ ਜਿਹੜੇ ਡਾਲਰ ਲੈ ਕੇ ਆਇਆ ਸੀਗਾ ਉਹ ਫੰਡ ਰੇਜ਼ਰ ਨਹੀਂ ਸੀਗਾ, ਯਾਨੀ ਕਿ ਪਾਰਟੀ ਦੇ ਨਹੀਂ ਸੀਗੇ ਆਪਣੇ ਸੀ। ਭਰਾਓ ਕੋਈ ਆਦਮੀ $1,19,000 ਜੇਬ ਚ ਪਾ ਕੇ ਏਅਰਪੋਰਟ ਤੋਂ ਚੜ੍ਹ ਕੇ ਅਮਰੀਕਾ ਤੋਂ ਭਾਰਤ ਆ ਸਕਦਾ ਵਾ? ਮੈਨੂੰ ਕੇਜਰੀਵਾਲ ਦੀ ਪਾਰਟੀ ਦੇ, ਕਿਉਂਕਿ ਮੇਰਾ ਲੋਕਾਂ ਦੇ ਵਿੱਚ NRIs ਦੇ ਵਿੱਚ ਵਿਦੇਸ਼ਾਂ ਤੋਂ ਇੱਥੇ ਲੋਕਾਂ ਦਾ ਬਹੁਤ ਮਾਣ ਸਤਿਕਾਰ ਸੀਗਾ। ਮੈਨੂੰ ਅਪ੍ਰੈਲ, ਮਈ, ਜੂਨ ਵਿੱਚ ਮੈਨੂੰ ਅਮਰੀਕਾ ਦੇ 16 ਸ਼ਹਿਰਾਂ ਵਿੱਚ ਮੈਨੂੰ ਭੇਜਿਆ ਗਿਆ ਕਿ ਸਾਡੇ ਵਾਸਤੇ ਪੈਸੇ ਇਕੱਠੇ ਕਰਕੇ ਲੈ ਕੇ ਆਓ। 16 ਸ਼ਹਿਰਾਂ ਵਿੱਚ ਉਹਦੇ ਪੋਸਟਰ, ਉਹਦਾ ਸਾਰਾ ਡਾਟਾ, ਅੱਜ ਵੀ ਆਮ ਆਦਮੀ ਪਾਰਟੀ USA ਦੇ ਜਿਹੜਾ ਵੈਰੀਫਾਈਡ ਪੇਜ ਹੈ ਜਿਹਦੇ ਕੇਜਰੀਵਾਲ ਦੀ ਫੋਟੋ ਲੱਗੀ ਉਹਦੇ ਤੇ ਸ਼ੇਅਰਡ ਹੈ, ਵੀਡੀਓਜ਼, ਹਾਲਾਂ ਦੀਆਂ ਮੀਟਿੰਗਾਂ, ਕਿੰਨੇ ਪੈਸੇ ਇਕੱਠੇ। ਮੈਂ ਘੱਟੋ ਘੱਟ 2 ਕਰੋੜ ਰੁਪਇਆ ਮੇਰੇ ਨਾਮ ਤੇ ਇਕੱਠਾ ਕਰਕੇ ਕੇਜਰੀਵਾਲ ਨੂੰ ਦਿੱਲੀ ਗਿਆ ਪਿਆ, ਤੇ ਇਲਜ਼ਾਮ ਮੇਰੇ ਤੇ ਲਾਤਾ ਇਹ ਪੈਸਾ ਜਿਹੜਾ ਸੀਗਾ ਅਸੀਂ ਨਹੀਂ ਇਹ ਖਹਿਰਾ ਲੈ ਕੇ ਆਇਆ ਸੀਗਾ। ਇਸ ਲਈ ਔਰ ਜਿਹੜਾ ਕੇਸ ਬਣਿਆ, ਮੈਂ ਕਹਿ ਰਿਹਾ ਸੀ ਤੁਹਾਨੂੰ ਫਾਜ਼ਿਲਕਾ ਵਾਲਾ, ਜਦੋਂ ਮੈਂ ਲੀਡਰ ਆਫ ਆਪੋਜੀਸ਼ਨ ਖੇਡਰੀ ਕੰਮ ਕੀਤਾ, ਮੈਂ ਵਿਰੋਧੀ ਧਿਰ ਦਾ, ਮੈਂ ਵੀ ਚੀਨੀਆਂ ਨੂੰ ਗੂੰਗਾ ਬੋਲਾ ਬਣ ਕੇ ਬੈਠਾ ਰਹਿੰਦਾ। ਗੱਡੀਆਂ ਮਿਲੀਆਂ ਸੀ ਮੈਨੂੰ, 1 ਏਕੜ ਦੀ ਕੋਠੀ ਆ ਚੰਡੀਗੜ੍ਹ ਜਿਹੜੀ ਲੀਡਰ ਆਫ ਆਪੋਜੀਸ਼ਨ ਨੂੰ ਮਿਲਦੀ ਹੈ। ਮੈਂ ਵੀ ਹਰਪਾਲ ਆ ਚੁੱਪ ਕਰਕੇ ਬੈਠਾ ਰਹਿੰਦਾ, ਨਰਮ ਨਰਮ ਵਿਰੋਧ ਕਰਦਾ ਰਹਿੰਦਾ। ਸੜਕਾਂ ਟੁੱਟੀਆਂ ਨੇ, ਬਿਜਲੀ ਨਹੀਂ ਆ ਰਹੀ, ਸਕੂਲਾਂ ਦੇ ਗੇਟ ਟੁੱਟੇ ਹੋਏ ਨੇ, ਬੈਂਚ ਨਹੀਂ ਹੈਗੇ। ਮੈਨੂੰ ਕਿਸੇ ਨੇ ਨਹੀਂ ਲਾਉਣਾ ਸੀਗਾ, ਪਰ ਕਿਉਂਕਿ ਮੈਨੂੰ ਸੰਸਕਾਰ ਨਹੀਂ ਹਨ ਇਸ ਤਰ੍ਹਾਂ ਦੇ, ਮੈਂ ਕੋਈ ਦੋਗਲਾ ਬੰਦਾ ਨਹੀਂ ਗਾ, ਮੈਂ ਅੰਦਰ ਬਾਹਰ ਕੁਛ ਨਹੀਂ ਰੱਖਦਾ। ਭਰਾਓ ਜੋ ਹੈ ਸਾਹਮਣੇ ਹਾਂ, ਜਿਸ ਨਾਲ ਲੜਦਾ ਸਾਹਮਣੇ ਖੜ ਕੇ, ਕਾਇਰਾਂ ਵਾਂਗੂ ਨਹੀਂ ਲੜਦਾ। ਭਰਾਓ
ਇਸ ਲਈ ਮੇਰੇ ਤੇ ਮੁਕੱਦਮਾ ਜਿਹੜਾ ਉਹ ਈਡੀ ਨੇ ਬਣਾਇਆ 78 ਦਿਨ ਦੀ ਜੇਲ ਇਹਦੇ ਵਿੱਚ ਕੇਜਰੀਵਾਲ ਦਾ ਰੋਲ ਹੈ ਤੇ ਮੈਂ ਤਾਂ ਲੜਿਆ ਆਪਣੇ ਲਈ ਪੰਜਾਬ ਲਈ ਤੇ ਮੈਂ ਸਜ਼ਾ ਵੀ ਭੁਗਤੀ ਆ ਤੇ ਔਕੜਾਂ ਵੀ ਝੱਲੀਆਂ ਮੁਕੱਦਮੇ ਵੀ ਦੇਖੇ ਆ ਤੁਸੀਂ ਮੈਨੂੰ ਦੱਸੋ ਜਿਹੜਾ ਕੇਜਰੀਵਾਲ ਕਹਿੰਦਾ ਮੈਂ ਬੜਾ ਦਲੇਰ ਹਾਂ ਇਹਨੇ ਵਿਕਰਮ ਮਜੀਠੀਆ ਕੋ ਮਾਫੀ ਮੰਗੀ ਸੀ ਕਿ ਨਹੀਂ ਮੰਗੀ ਸੀ ਦੱਸੋ ਜਰਾ ਸਿਰੀ ਹਿਲਾ ਕੇ ਦੱਸੋ ਮੰਗੀ ਸੀ ਨਾ ਤੇ ਕੀ ਸੀ ਮੁਕੱਦਮਾ ਉਹ ਮਾਣ ਹਾਨੀ ਦਾ ਮੁਕੱਦਮਾ ਟੁੱਚੂ ਜਾਂ ਛੋਟਾ ਜਿਹਾ ਮੁਕੱਦਮਾ ਟੁੱਚੂ ਇਹ ਮਾਣ ਹਾਨੀ ਦਾ ਮੁਕੱਦਮਾ ਨਹੀਂ ਚੱਲ ਸਕਿਆ ਇਹ ਕਹਿੰਦਾ ਸਾਡੇ ਪੰਜਾਬ ਦੇ ਉੱਤੇ ਰਾਜ ਕਰਨਾ ਇਹਦਾ ਕੀ ਯਕੀਨ ਆ ਕੱਲ ਨੂੰ ਵਿਕਰਮ ਮਜੀਠੀਆ ਨੂੰ ਇੱਕ ਵਾਰੀ ਧੌਣ ਤੋਂ ਫੜ ਕੇ ਫੇਰ ਧੱਕਾ ਮਾਰੇ ਇਹ ਮੁੜ ਕੇ ਪੁਲਿਸ ਵਿੱਚ ਦੇ ਕੇ ਫੇਰ ਭੱਜ ਜਾਏਗਾ ਕੀ ਯਕੀਨ ਆ ਤੁਸੀਂ ਦੱਸੋ ਇਸ ਕਰਕੇ ਕਹੋ ਇੱਕ ਤਾਂ ਮੈਂ ਤੁਹਾਨੂੰ ਇਹਦੀ ਜਿਹੜਾ ਇਹਦੇ ਬਾਰੇ ਚਰਚਾ ਕੀਤੀ ਜਾਂਦੀ ਕਿ ਬੜਾ ਇਮਾਨਦਾਰ ਹੈ ਜੀ ਇਹ ਬੜਾ ਦਲੇਰ ਹੈ ਜੀ ਇੱਕ ਤਾਂ ਇਹਦਾ ਬਿਲਕੁਲ ਇਹ ਦੋਗਲਾ ਬੰਦਾ ਵਾ ਤੇ ਅੰਦਰ ਬੈਠ ਕੇ ਹੋਰ ਗੱਲਾਂ ਕਰਦਾ ਵਾ ਤੇ ਬਾਹਰ ਜਦੋਂ ਜਾਂਦਾ ਲੋਕਾਂ 'ਚ ਇਹ ਭੋਲਾ ਬਣਦਾ ਵਾ ਹੁਣ ਅੰਦਰਲੀ ਗੱਲ ਸੁਣੋ ਇੱਕ ਮੇਰੇ ਕੋਲੋਂ ਤੁਹਾਡੇ ਸਾਹਮਣੇ ਕਹਿਣਾ ਲੋਕੇ ਨਹੀਂ ਕਹਿਣਾ ਤੇ ਕੇਜਰੀਵਾਲ ਤੇ ਭਗਵੰਤ ਮਾਨ ਨੇ ਇੱਥੇ ਆਉਣਾ ਵਾ ਪੁੱਛੋ ਉਹਨਾਂ ਨੂੰ 2017 ਦੀ ਚੋਣ ਤੋਂ ਪਹਿਲਾਂ ਤੁਸੀਂ ਯਾਦ ਕਰੋ ਕਿ ਇੱਕ ਫੈਸਲਾ ਆਪਣੇ ਖਿਲਾਫ ਆਇਆ ਸੀਗਾ ਸਤਲੁਜ ਜਮਨਾ ਲਿੰਕ ਨਹਿਰ ਦਾ ਹਾਈਕੋਰਟ ਨੇ ਆਪਣੇ ਉਲਟ ਪੰਜਾਬ ਦੇ ਕਰਤਾ ਸੀ ਫੈਸਲਾ ਕਿ ਨਹਿਰ ਬਣਾਈ ਜਾਵੇਗੀ ਉਸ ਫੈਸਲੇ ਨੂੰ ਪੰਜਾਬ ਦੇ ਸੁਪਰੀਮ ਕੋਰਟ ਵਿੱਚ ਚੁਣੌਤੀ ਦਿੱਤੀ ਜਦੋਂ ਇਹ ਫੈਸਲਾ ਆਇਆ ਅਸੀਂ ਸਾਰੇ ਚੋਣਾਂ ਤੋਂ ਪਹਿਲਾਂ ਸਪੀਕਰ ਦੇਖ ਸਕਦਾ ਬੰਦ ਕਰਾ ਸਕਦੇ ਭੇਜੂ ਕਿਸ ਨੇ ਜਦੋਂ ਫੈਸਲਾ ਆਇਆ ਤੇ ਅਸੀਂ ਅੰਮ੍ਰਿਤਸਰ ਜਦੋਂ ਇਲੈਕਸ਼ਨ ਤੋਂ ਪਹਿਲਾਂ ਇਕੱਠੇ ਹੋਏ ਹੁਣ ਫੂਲਕਾ ਸਾਹਿਬ ਨਾਲੋਂ ਕੋਈ ਨੇਕ ਨੀਅਤ ਬੰਦਾ ਨਹੀਂ ਹੈ ਸ਼ਰੀਫ ਆਦਮੀ ਵਕੀਲ 84 ਦੇ ਕੇਸ ਲੜੇ ਫੂਲਕਾ ਸਾਹਿਬ ਬੈਠੇ ਸੀ ਅੰਦਰ ਆਮੇ ਟੀਵੀ ਤੇ ਕਹਿ ਰਿਹਾ ਫੋਨਾਂ ਦੇ ਉੱਤੇ ਸੋਸ਼ਲ ਮੀਡੀਆ ਦੇ ਉੱਤੇ ਫੂਲਕਾ ਸਾਹਿਬ ਸੀਗੇ ਸ਼ਾਇਦ ਛੋਟੇਪੁਰ ਵੀ ਸੀ ਘੁੱਗੀ ਸੀਗਾ ਮੈਂ ਸੀਗਾ 4-5 MLA ਤੇ ਕੇਜਰੀਵਾਲ ਸੀਗਾ ਮੇਰੇ ਨਾਲ ਤੇ ਫੂਲਕਾ ਸਾਹਿਬ ਨੇ ਕਿਹਾ ਕਿ ਕੇਜਰੀਵਾਲ ਜੀ ਪੰਜਾਬ ਦਾ ਪਾਣੀ ਸਾਡੀ ਜ਼ਿੰਦਗੀ ਆ ਦਰਿਆਵਾਂ ਦਾ ਤੇ ਸਾਡੀ ਲਾਈਫ ਲਾਈਨ ਹੈ ਜਿਹਦਾ ਹੱਥ ਦੇ ਉੱਤੇ ਰੇਖਾ ਵਾ ਇਸ ਨੂੰ ਬਚਾਉਣਾ ਸਾਡਾ ਸਭ ਦਾ ਧਰਮ ਆ ਔਰ ਫੈਸਲਾ ਸਾਡੇ ਉਲਟ ਆਇਆ ਵਾ ਹਾਈਕੋਰਟ ਨੇ ਪੰਜਾਬ ਨੇ ਸਾਡੇ ਉਲਟ ਫੈਸਲਾ ਕਰਤਾ ਤੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵਾਂ ਕਿ ਤੁਸੀਂ ਠੋਸ ਸਟੈਂਡ ਲਵੋ ਪੰਜਾਬ ਦੇ ਪਾਣੀਆਂ ਤੇ ਪਾਓ ਸਾਡੇ ਦਰਿਆਵਾਂ ਦੇ ਪਾਣੀ ਦੇ ਉੱਤੇ ਇੱਕ ਨਿੱਗਰ ਸਟੈਂਡ ਹੋਵੇ ਆਮ ਆਦਮੀ ਪਾਰਟੀ ਦਾ ਤਾਂ ਕਿ ਅਸੀਂ ਲੋਕਾਂ ਦੇ ਵਿੱਚ ਜਾ ਕੇ ਦੱਸ ਸਕੀਏ ਕੇਜਰੀਵਾਲ ਨੂੰ ਟੁੱਟ ਕੇ ਪੈ ਗਿਆ ਉਹਦੀ ਉਮਰ ਨਹੀਂ ਦੇਖੀ ਉਹਦੀ ਚਿੱਟੀ ਦਾੜੀ ਨਹੀਂ ਦੇਖੀ ਉਹਦਾ ਰੁਤਬਾ ਨਹੀਂ ਦੇਖਿਆ ਕਹਿੰਦਾ ਫੁਲਕਾ ਜੀ ਆਪ ਇਹ ਬਾਤੇ ਬੰਦ ਕਰੋ ਹਮ ਯਹਾਂ ਪੰਜਾਬ ਮੇਂ ਪਾਣੀ ਵਾਣੀ ਕੀ ਬਾਤ ਕਰਨੇ ਨਹੀਂ ਆਏ ਹਮ ਯਹਾਂ ਆਏ ਰਾਜਨੀਤੀ ਕਰਨੇ ਕੇ ਲੀਏ ਇਲੈਕਸ਼ਨ ਲੜਨੇ ਕੇ ਲੀਏ ਭਰਾਓ ਅੱਜ ਇਹ ਕਹਿੰਦਾ ਪੰਜਾਬ ਮੇਰਾ ਵਾ ਤੇ ਜਦੋਂ ਪਰਾਲੀ ਸਾੜਦੇ ਹੋ ਧੂੰਆਂ ਉੱਠਦਾ ਉਦੋਂ ਬੜਾ ਭੈੜਾ ਲੱਗਦਾ ਇਹਨੂੰ ਪੰਜਾਬ ਦਾ ਧੂੰਆਂ ਹਰਿਆਣੇ ਦਾ ਧੂੰਆਂ ਨਹੀਂ ਚੰਗਾ ਮਾੜਾ ਲੱਗਦਾ ਇਹਨੂੰ ਕੀ ਪੰਜਾਬ ਦਾ ਕਿਸਾਨ ਡੱਬੇ 'ਚ ਬੰਦ ਕਰਕੇ ਦਿੱਲੀ ਛੱਡ ਕੇ ਆਉਂਦਾ ਹਰਿਆਣੇ ਨੂੰ ਤੋੜ ਕੇ ਜਾਂਦੇ ਬੱਦਲ ਧੂੰਆਂ ਜਾਵੇ ਤਾਂ ਮਾੜਾ ਪ੍ਰੋਫੈਸਰ ਦਵਿੰਦਰ ਪਾਲ ਭੁੱਲਰ 27 ਸਾਲ ਕੈਦ ਮਾਨਸਿਕ ਤੌਰ ਤੇ ਬਿਮਾਰ ਉਹਦੀ ਫਾਈਲ ਇਹਦੇ ਟੇਬਲ ਦੇ ਉੱਤੇ ਪਈ ਹੋਈ ਆ ਜੇਲ੍ਹ ਮਿਨਿਸਟਰ ਸਤਿੰਦਰ ਜੈਨ ਸਾਰੀ ਸਰਕਾਰ ਇਹਦੀ ਲੇਕਿਨ ਉਹਨੂੰ ਰਿਹਾ ਨਹੀਂ ਕਰ ਰਿਹਾ ਕਿਉਂਕਿ ਅਲਟੀਮੇਟਲੀ ਅੰਦਰੋਂ ਇਹ ਬੀਜੇਪੀ ਦਾ ਦੂਸਰਾ ਰੂਪ ਹੈ ਇਹ ਉਸੇ ਸੂਬੇ 'ਚ ਜਾਂਦਾ ਜਿੱਥੇ ਕਾਂਗਰਸ ਨੂੰ ਹਰਾਉਣਾ ਇਹਨੂੰ ਕੋ ਹਰਿਆਣੇ 'ਚ ਕੋਈ ਚਾਚਰਾਂ ਚੋਣ ਲੜਦਾ ਹਰਿਆਣੇ 'ਚ ਇਸ ਕਰਕੇ ਕਿਉਂਕਿ ਬੀਜੇਪੀ ਦਾ ਰਾਜ ਕਦੇ ਵੀ ਨਹੀਂ ਜਾਊਗਾ ਜਿੱਥੇ ਜਿੱਥੇ ਕਾਂਗਰਸ ਨੂੰ ਕਮਜ਼ੋਰ ਕਰਨਾ ਇਸ ਬੰਦੇ ਨੂੰ ਉੱਥੇ ਭੇਜਿਆ ਜਾਂਦਾ ਹੈ ਔਰ ਮੈਨੂੰ ਬੜੀ ਅੱਛੀ ਲੱਗੀ ਕੱਲ੍ਹ ਡਾਕਟਰ ਗਾਂਧੀ ਨੇ ਕਈ ਮੇਰੇ ਹਲਕੇ 'ਚ ਆਏ ਸੀਗੇ ਧਰਮਵੀਰ ਗਾਂਧੀ ਇਮਾਨਦਾਰ ਸਹੀ ਮਾਇਨਿਆਂ ਵਿੱਚ ਇੱਕ ਆਮ ਆਦਮੀ ਫ੍ਰੀ ਇਲਾਜ ਕਰਦਾ ਲੋਕਾਂ ਦਾ ਜਿਹਨਾਂ ਕੋਲ ਕਿਰਾਇਆ ਨਹੀਂ ਹੁੰਦਾ ਉਹਨੂੰ ਕੋੜੋ ਜੇਬ 'ਚੋਂ ਪੈਸੇ ਦੇ ਕੇ ਕਹਿੰਦਾ ਜਾ ਕਿਰਾਇਆ ਵੀ ਲੈ ਜਾ ਪਿੰਡ ਚੱਲ ਜਾ ਆਪਣਾ ਡਾਕਟਰ ਗਾਂਧੀ ਕਹਿੰਦਾ ਸੁਣਨ ਵਾਲੀ ਗੱਲ ਆ ਕਹਿੰਦਾ ਬਿਲਕੁਲ ਏਦਾਂ ਹੀ ਜਿੱਦਾਂ ਇਹ ਨਾਰਾ ਲਾ ਰਿਹਾ ਨਾ ਕਿ ਇਨਕਲਾਬ ਬਦਲਾਓ ਲੈ ਕੇ ਆਓ ਸਾਰੇ ਬਾਕੀ ਰੱਦੀ ਨੇ ਸਾਰੇ ਝੂਠੇ ਨੇ ਸਕੂਲ ਖਤਮ ਹੋ ਗਏ ਹਸਪਤਾਲ ਹੈ ਨਹੀਂ ਇਨਕਲਾਬ ਲਿਆਓ ਬਦਲਾਓ ਲਿਆਓ ਭਰਾਓ ਬਿਲਕੁਲ ਏਦਾਂ ਹੀ ਮੋਦੀ ਨੇ ਇਹ ਨਾਰਾ ਦਿੱਤਾ ਸੀ 2014 'ਚ ਬਿਲਕੁਲ ਏਦਾਂ ਹੀ ਸਾਰਾ ਟੈਲੀਵਿਜ਼ਨ ਉਹਦੇ ਨਾਲ ਸੀ ਅੰਬਾਨੀ ਅਡਾਨੀ ਕਾਰਪੋਰੇਟਾਂ ਦੀ ਸ਼ਕਤੀ ਉਹਦੇ ਨਾਲ ਸੀਗੀ ਲੋਕਾਂ ਨੂੰ ਗੱਲ ਜਚਾਤੀ ਕਿ ਬਦਲਾਓ ਲੈ ਕੇ ਆਉਣਾ ਲੋਕਾਂ ਨੇ ਬਦਲਾਓ ਲੈ ਆਉਂਦਾ ਲੈ ਹੁਣ ਲੱਥ ਤਾਂ ਮੋਦੀ ਆਪਣੀ ਰੋਲ ਦੱਸੋ ਜਰਾ ਚੇਂਜ ਕਰਨਾ ਲੱਥ ਸਕਦਾ ਕੋਣ ਆਪਣੇ ਪੰਜਾਬ ਦਾ ਕਿਸਾਨ 700 ਬੰਦਾ ਮਰ ਗਿਆ ਇਸ ਮੋਦੀ ਨੇ ਕਦੀ ਇੱਕ ਦਿਨ ਹਾਂ ਦਾ ਨਾਰਾ ਨਹੀਂ ਮਾਰਿਆ ਇਹਨੂੰ ਵਿਦੇਸ਼ਾਂ 'ਚ ਬੰਦੇ ਮਰਦੇ ਟਵੀਟ ਕਰਦਾ ਵਾ ਪੰਜਾਬ ਦਾ ਕਿਸਾਨ ਖੇਤ ਮਜ਼ਦੂਰ ਕਿਰਤੀ ਕਾਮੇ ਇਹਨੂੰ ਨਹੀਂ ਕੋਈ ਦੱਸਿਆ ਪਾਓ ਇਸ ਕਰਕੇ ਦੇਖਿਓ ਕਿਤੇ ਇਹ ਬਦਲਾਓ ਬਦਲਾਓ ਕਰਕੇ ਇੱਦਾਂ ਦਾ ਬੰਦਾ ਨਾ ਇੱਥੇ ਲੈ ਆਓ ਪੰਜਾਬ ਦੇ ਵਿੱਚ ਸਾਨੂੰ ਸਭ ਪਤਾ ਪੰਜਾਬ ਕਿੱਦਾਂ ਚੱਲਣਾ ਵਾ ਤੁਹਾਡਾ ਕੀ ਖਿਆਲ ਗੋਲਡੀ 'ਚ ਲਿਆਕਤ ਨਹੀਂ ਗੀ
इन्हू पता नहीं गा कितना असि लोगों के काम कर रहे हैं कि तुहाडा ख्याल है कि चन्नी नूं कुछ नहीं पता, नवजोत सिद्धू नूं कुछ नहीं पता पंजाब का की सियासत आ की काम ने, कि तुहाडा ख्याल है कि पंजाब के सारे स्कूल कट्ठे हुए ने। मान लिया वड्डी स्टेट है, साढ़े 19,000 के करीब स्कूल ने, दिल्ली च की है एक उहदा शहर है, आमदनी आमदन है, इंडस्ट्री आ, 7-star होटल ने, एयरपोर्ट है, उहदा ते पंजाब का जमीन आसमान का फर्क है, रकबा ही कोई नहीं गा, सारे दुकानों का टैक्स कट्ठा हुंदा वा, उत्थे भी स्कूल कट्ठे हुए ने, उत्थे भी हस्पताल माड़े ने, झूठ बोलदा, उत्थे भी टीचर धरनिआं ते बैठे ने और बेरोजगार ने। इन्हें सिर्फ 400 बंदे नूं इंप्लॉयमेंट दित्ती है। नवजोत सिद्धू ने सारा RTI विच खुलासा तुहाडे सामने कर दित्ता प्रो। इसलिए ये आदमी सिर्फ चाहता किसी तरीके ने करी, वो की कहते होंगे सिंगर हाथ पहले की कहते होंगे जट अपने पहला हाँ हाथ पाने फिर क्योंकि उत्थे कख नहीं गा। ये पंजाब दे विच आए और याद रखियो आप सूरज मत्था लगता मेरे, अगर कित गलती ना तुसी राज देता इन्हें हर मंत्री के उत्ते मंत्री पंजाब का बनाऊगा कोई। आ जे फिरते ने इतने चबल जे जे हथ ठोके जे है चापलूस मंत्री इन्हों बनाऊगा, पर इस मंत्री के उत्ते एक दिल्ली का भैया भी बिठाऊगा। याद रखियो इन्हें चोणों तो पहला घट्टो घट 150 भैया बिठाया पंजाब दे विच, जिन्हां ने टिकटां दित्तियां ने। भगवंत मान नूं पुछो उनका दिल से हाथ रख के दस इतने तेरे कहने ते कोई टिकट दित्ती है, एक भी टिकट नहीं दी प्रो भगवंत मान के कहने एक भी, क्योंकि भगवंत मान जरा एक डमी होगा तो चलाऊगा मगरों पिछों केजरीवाल। तो साढ़े मुद्दे की है, साडा पानिया का रौला वा, साडी राजधानी हरियाणे के कोल कब्जे च है, साढ़े पंजाबी बोलते इलाके कब्जे च ने, साडे बंदी सिखा की रिहाई आ, साडे बंदे साडे साडे तो बहुत वड्डे मसले ने। यह मसलों से स्टैंड लै सकता एक बाहरला बंदा आ के, जो जज्बात तुहाडे ने, जो जज्बात इतने बैठे पिंडा दे विच जिन्हां जिहड़े इस मिट्टी चो पैदा होए, इसे मिट्टी विच मिट्टी हो जाना भाओ, आप तो इतनी मिट्टी होना। यह बंदा किदां पंजाब की गल समझ सकता वा। इसलिए मैं तुहानूं बहुत नेड़े काम करन तो बाद यह तां इहनूं तुहानूं एक दो उदाहरण दिते ने। हुण मैं भगवंत नूं पुछना चाहुंदा, भगवंत सिंह यह दस मैनूं कि तू जदों केजरीवाल ने बिक्रम तो मंगी माफी मजीठिए तो जो सारे ने विरोध किया, भगवंत मान ने भी इस्तीफा दे दिता बतौर प्रधान आम आदमी पार्टी। एक साल ये अपने घर में लुकया रहा, पत्रकारों ने पूछा कि भगवंत सिंह तुसी केजरीवाल को कभी पूछा नहीं गा कि तू माफी को मंगी है विक्रम मजीठिए तो? कहना मैं केजरीवाल कभी मिलता ही नहीं गा, मैं गल ही नहीं करता वो। पत्रकारों ने अगले दिन केजरीवाल को पूछा कि केजरीवाल साहब तुसी भगवंत मान को कभी नहीं मिलते? कहना वो तो ऐसे बोल रहा, मैं तो उससे दिन में 3-3 बार टेलीफोन पे बात करता हूँ। भराओ जे लोग झूठ बोलते ने, जे झूठिया सोहां खाते ने, अमरिंदर तो बड़ा कहते हैं कि कैप्टन ने जी गुटके की सोह झूठी खाधी है, माड़ी गल नहीं खानी चाहिए। बंदा कहता यार जरा सोह खावे, बंदा तो उदा ही जुबान दे अपनी जुबान पुकावे, उन्होंने कहते बहुत माड़ा वा। तो भगवंत मान ने जी शराब की सोह खाधी अपनी माता को खड़ी करके, चंगी सोह सी यार, शराब की भी कोई सोह खाता हूं। जिहड़ा बंदा अपनी मां की सौंह खड़ी करके, वह मेरी भी मां वा, मेरे मां से माता समान है, मैं उसकी इज्जत करता वा, अपनी माता को इतने खड़े होकर हाथ रख के कहता अज तो बाद मैं शराब नहीं पीऊँ, सत्तवें दिन नाली च डिग्गिया पिया सी, तुसीं सब कुछ देखा वीडियोज उत्ते। जिहड़ा बंदा अपने एक एक इदां दे ऐब ते कंट्रोल नहीं कर सकता, वह पंजाब नूं चढ़ाऊगा मेरे ते उहदे नाल की इहदे च की अवगुण है दस्सो मैनूं जरा। कभी असीं किसी दा किसी नाल मिसबिहेव किया, कभी किसी को गाल कटी, किसी का परचा दर्ज कराया, तो कि ये की नुकसा दस्यो जी? ये पढ़ाई चो दिनों घटा, यह लियाकत चो दिनों घटा। अच्छा की भगवंत मान चुटकले सुना हो, चुटकल आप गोल्डी बंदा रख लेना इतने चुटकले सुनने रख लेंगे बंदा। असं साढ़े सरकार योग भरा ने मरासी, आप लिया के इतने लिया के पहले चुटकले सुनाया करा, मुड़ के आप बूटा ले लिया करा। सो तुम बहुत सुलझे हुए बंदे बैठे हो, इन्हों तो आप बचना वा। यह पंजाब जरा ना एक कुछ सधारण सूबा नहीं गा, याद रखियो मेरी गल, पंजाब सधारण सूबा नहीं गा, पंजाब एक विलखण स्टेट है। क्यों? क्योंकि साडे गुरुआ ने, साडे पुरखिया ने इत्थे थां थां ते उन्हां दा खून डुल्लिया होया वा। एक बार झात मार के देखो, 7 साल ते 9 साल के छोटे साहबजादों वाले जदों इट्टां चिंड रहे होणगे उन्हां दे सामने, उन्होंने मानसिक तौर पर की आता होगा सोच में, पर उन्होंने कहा कि औरंगजेब की ईन नहीं मननी, मरना तो कबूल है। प्रो नौवें पिता गुरु तेग बहादुर
ਕੇਦਲੀ ਉਹਨਾਂ ਨੇ ਆਪਣਾ ਸੀਸ ਮਾਰਿਆ ਕਸ਼ਮੀਰ ਦੇ ਪੰਡਤਾਂ ਤੇ ਬ੍ਰਾਹਮਣਾਂ ਦੀ ਖਾਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਸਮ ਪਿਤਾ ਸਰਬੰਸ ਦਾ ਨਹੀਂ ਹੈ ਕੋਈ ਸਰਬੰਸ ਦਾ ਨਹੀਂ ਦੁਨੀਆਂ ਦੇ ਵਿੱਚ ਦੱਸ ਦਿਓ ਤੇ ਜਦੋਂ ਉਹਨਾਂ ਨੇ ਆਪਣੇ ਪਿਓ ਨੂੰ ਪਿਤਾ ਨੂੰ ਪ੍ਰੇਰਿਆ ਨਾ ਕਿ ਪਿਤਾ ਜੀ ਕਸ਼ਮੀਰ ਦੇ ਪੰਡਤਾਂ ਤੇ ਬ੍ਰਾਹਮਣਾਂ ਨੂੰ ਤੁਸੀਂ ਇਨਸਾਫ ਦਵਾ ਸਕਦੇ ਆ ਇੱਕ ਨਾ ਹਿੰਦੂ ਰਾਈਟਰ ਨੇ ਲਿਖਿਆ ਕਹਿੰਦਾ ਨਾ ਕਰੂੰ ਤਪ ਕੀ ਨਾ ਕਰੂੰ ਅਬ ਕੀ ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਸੁਨਤ ਹੋਤੀ ਸਭ ਇਹ ਭਾਰਤ ਹੋਣਾ ਨਹੀਂ ਸੀ ਇਸ ਸ਼ਕਲ ਚ ਇਹ ਦੇਸ਼ ਉਸ ਸ਼ਕਲ ਚ ਨਹੀਂ ਹੋਣਾ ਸੀਗਾ ਤੁਹਾਡੇ ਬਜ਼ੁਰਗਾਂ ਨੇ ਤੁਹਾਡੇ ਪੁਰਖਿਆਂ ਨੇ ਅਬਦਾਲੀਆਂ ਨੂੰ ਤੁਰਾਨੀਆਂ ਨੂੰ ਮੁਗਲਾਂ ਨੂੰ ਅਬਦਾਲੀ ਨੂੰ ਇਹਨਾਂ ਨੇ ਨੱਚ ਪਾਈ ਆ ਨਹੀਂ ਤਾਂ ਇਸ ਦੇਸ਼ ਚੋਂ ਔਰਤਾਂ ਚੱਕ ਕੇ ਤੇ ਕਾਬੁਲ ਤੇ ਕੰਧਾਰ ਦੇ ਬਾਜ਼ਾਰਾਂ ਵਿੱਚ ਟੱਕੇ ਟੱਕੇ ਦੀ ਵੇਚਦੇ ਸੀਗੇ ਆਪਣੇ ਬੰਦਿਆਂ ਨੇ ਰਾਤਾਂ ਨੂੰ ਉਹਨਾਂ ਦੀਆਂ ਘੋੜਿਆਂ ਨੂੰ ਲਗਾਮਾਂ ਨੂੰ ਨੱਥ ਪਾ ਕੇ ਉਹਨਾਂ ਔਰਤਾਂ ਨੂੰ ਉਹਨਾਂ ਦੇ ਘਰਾਂ ਵਿੱਚ ਬਾਇਜ਼ਤ ਛੱਡ ਕੇ ਆਉਂਦੇ ਸੀ ਇਹ ਦੇਸ਼ ਤਾਂ ਬਚਿਆ ਹੀ ਪੰਜਾਬ ਦੇ ਕਰਕੇ ਆ ਇਹ ਤਾਂ ਦਿੱਲੀ ਨੇ ਤਾਂ ਕਦੇ ਸਾਡੇ ਨਾਲ ਇਨਸਾਫ਼ ਕੀਤਾ ਹੀ ਨਹੀਂਗਾ ਭਾਵੇਂ ਮੇਰੀ ਪਾਰਟੀ ਦੇ ਵੀ ਹਾਈਕਮਾਂਡ ਦਿੱਲੀ ਹੋਵੇ ਪਰ ਦਿੱਲੀ ਨੇ ਸਾਡੇ ਨਾਲ ਕਦੇ ਇਨਸਾਫ਼ ਨਹੀਂ ਕੀਤਾ ਪਾਣੀ ਖੋਲੇ ਰਾਜਧਾਨੀ ਸਾਰੇ ਇਸ਼ੂ ਸਾਡੇ ਦਿੱਲੀ ਤੇ ਆਪਾਂ ਦਿੱਲੀਓਂ ਬੰਦਾ ਲਿਆ ਕੇ ਉੱਥੇ ਵੜਨ ਨੂੰ ਫਿਰਦੇ ਹਾਂ ਇਸ ਤੋਂ ਬਚਣਾ ਵਾ ਔਰ ਮੈਂ ਅੰਗਰੇਜ਼ਾਂ ਦੀ ਗੱਲ ਉਹਨਾਂ ਨੂੰ ਕਹਿੰਦੇ ਮੂੰਹ ਤੋੜ ਜਵਾਬ ਦਿੱਤਾ ਇਹਨਾਂ ਨੇ ਫਾਂਸੀਆਂ ਦੇ ਤੁਹਾਨੂੰ ਪਤਾ 90% ਫਾਂਸੀਆਂ ਪੰਜਾਬੀਆਂ ਨੇ ਚੁੰਮੀਆਂ ਨੇ ਦੱਸੇ ਆਹ ਜਿਹੜੇ ਕਾਲੇ ਪਾਣੀ ਦੀਆਂ ਕੈਦਾਂ ਅੰਡਮਾਨ ਨਿਕੋਬਾਰ ਜਾ ਕੇ ਦੇਖ ਲਓ ਉੱਥੇ ਉੱਥੇ ਨਾਮ ਲਿਖੇ ਹੋਏ ਨੇ 90% ਜੇਲ੍ਹਾਂ ਉੱਥੇ ਪੰਜਾਬ ਦੇ ਲੋਕਾਂ ਨੇ ਕੱਟੀਆਂ ਕਰਨੈਲ ਸਿੰਘ ਈਸੂ ਨੂੰ ਤੁਹਾਡੇ ਲਾਗੇ ਉਹ ਗੋਆ ਦੀ ਆਜ਼ਾਦੀ ਵਿੱਚ ਜਾ ਕੇ ਸ਼ਹਾਦਤ ਦਿੱਤੀ ਉਸਨੇ ਇਸ ਲਈ ਆਪਾਂ ਉਹ ਹਾਂ ਆਪਾਂ ਕੋਈ ਛੋਟਾ ਮੋਟਾ ਹੋਰ ਭਾਰਤ ਦਾ ਸੁਪਾ ਨਹੀਂ ਗਾ ਅਸੀਂ ਉਹਨਾਂ ਗੁਰੂ ਸਾਹਿਬਾਨ ਦਾ ਜਿਹੜਾ ਕੁਰਬਾਨੀਆਂ ਭਰਪੂਰ ਵਿਰਸਾ ਤੇ ਅਸੀਂ ਵਿਰਸਾ ਚੱਕ ਕੇ ਕੇਜਰੀਵਾਲ ਨੂੰ ਫੜਾ ਦੇਣਾ ਕਦੀ ਵੀ ਨਹੀਂ ਮਰ ਤਾਂ ਸਕਦੇ ਹਾਂ ਭਰਾਓ ਔਰ ਮੈਂ ਉਹਦੇ ਨਾਲ ਕੰਮ ਕਰਨ ਤੋਂ ਬਾਅਦ ਹੱਡ ਬੀਤੀ ਤੁਹਾਨੂੰ ਦੱਸੀ ਆ ਬਹੁਤ ਡੁਪਲੀਕੇਟ ਬੰਦਾ ਵਾ ਝੂਠ ਬੋਲਦਾ ਵਾ ਔਰ ਬੜੇ ਆਰਾਮ ਨਾਲ ਝੂਠ ਬੋਲਦਾ ਵਾ ਉਹਦੇ ਤੇ ਰੇਡ ਹੋਇਆ ਉਹਦੇ ਤੁਸੀਂ ਭਾਣਜੇ ਤੇ ਖਰੇ 150 ਕਰੋੜ ਰੁਪਏ ਦੀ ਸੰਪਤੀ ਲੱਭੀ ਤੇ ਚੰਨੀ ਦੇ 10 ਕਰੋੜ ਉਹਦੇ ਭਤੀਜੇ ਤੋਂ ਕਿਤੇ ਲੱਭਾ ਬੜੇ ਆਰਾਮ ਨਾਲ ਝੂਠ ਬੋਲ ਜਾਂਦਾ ਟੀਵੀ ਤੇ ਜਦੋਂ ਬੋਲਣਾ ਬੜੇ ਸਾਰੇ ਝੂਠ ਝੂਠ ਬੋਲ ਜਾਂਦਾ ਸੋ ਮੈਂ ਉਹਨਾਂ ਦੇ ਸਾਰਿਆਂ ਨਾਲ ਪਰਖਣ ਤੋਂ ਬਾਅਦ ਕੰਮ ਕਰਨ ਤੋਂ ਬਾਅਦ ਮੈਂ ਤੁਹਾਨੂੰ ਇਹ ਕਹਿਣ ਆਇਆ ਕਿ ਆਪਾਂ ਆਪਣੇ ਪੰਜਾਬ ਨੂੰ ਪੰਜਾਬ ਦੇ ਲੋਕਾਂ ਦੇ ਹੱਥ ਵਿੱਚ ਕਮਾਂਡ ਦੇਣੀ ਇਹ ਕਹਿਣਗੇ ਜੀ ਪੰਜਾਬ ਦਾ ਹੀ ਆਪਾਂ ਨੂੰ ਹਨੁਮਾਨ ਭਗਵੰਤ ਮਾਨ ਉਹਦੇ ਸਾਹਮਣੇ ਕਦੀ ਨਹੀਂ ਬੋਲੇਗਾ ਜੇ ਬੋਲਦਾ ਤਾਂ ਦਿਖਾ ਦੇ ਕਦੀ ਇੱਕ ਦਿਨ ਵੀ ਕਦੀ ਕਿਸੇ ਬੋਲਿਆ ਹੋਵੇ ਅੱਛਾ ਹੁਣ ਕਿਹੜੇ ਕਿਹੜੇ ਕੱਢੇ ਪਾਰਟੀ ਚੋਂ ਮਤਲਬ ਸਾਰੇ ਬੇਵਕੂਫ ਆ ਸੁੱਚਾ ਸਿੰਘ ਛੋਟੇ ਪੋਲੂ 3 ਸਾਲ ਵਰਤ ਕੇ ਉਹਦਾ ਬਿਸਤਰਾ ਗੱਡੀ ਦੇ ਵਿੱਚ ਸੀਗਾ ਮੁੜ ਕੇ 2 ਲੱਖ ਰੁਪਏ ਦਾ ਇਲਜ਼ਾਮ ਲਾ ਕੇ ਕੱਢ ਦਿੱਤਾ ਕੱਲਾ ਕੇਜਰੀਵਾਲ ਹੀ ਸਾਰਾ ਹੀਰੋ ਤੇ ਇਮਾਨਦਾਰ ਬਾਕੀ ਸਾਰੇ ਬੇਈਮਾਨ ਨੇ ਆਹ ਤੁਹਾਡੇ ਲਾਗੇ ਗਾਂਧੀ ਨੂੰ ਕੱਢ ਦਿੱਤਾ ਵਰਤ ਕੇ ਉਹ ਤੋਂ ਬਾਅਦ ਘੁੱਗੀ ਨੂੰ ਵਰਤ ਕੇ ਕੱਢਤਾ ਕੱਢਿਆ ਕਿ ਨਹੀਂ ਕੱਢਿਆ ਜਿਹੜਾ ਗੁਰਪ੍ਰੀਤ ਘੁੱਗੀ ਸੀਗਾ ਆਪਣਾ ਐਕਟਰ ਆ ਪੰਜਾਬ ਦਾ ਵਰਤਿਆ ਕੱਢ ਦਿੱਤਾ ਖਹਿਰਾ ਲਿਆਂਦਾ ਵਰਤਿਆ ਕੱਢ ਦਿੱਤਾ ਕੱਲਾ ਇਹੀ ਬਸ ਰਹਿ ਗਿਆ ਇਮਾਨਦਾਰ ਬਾਕੀ ਤਾਂ ਸਾਰੇ ਇਮਾਨਦਾਰੀ ਕਹਿੰਦੇ ਪੈਸੇ ਦੀ ਨਹੀਂ ਬੇਈਮਾਨੀ ਹੁੰਦੀ ਕੈਰੇਕਟਰ ਦੀ ਬੇਈਮਾਨੀ ਵੀ ਹੈ ਜਦੋਂ ਭਗਵੰਤ ਮਾਨ ਆਪਣੀ ਮਾਤਾ ਦੇ ਸਿਰ ਤੇ ਝੂਠੀ ਸਹੁੰ ਖਾਂਦਾ ਇਹਦਾ ਮਤਲਬ ਉਹ ਬੇਈਮਾਨ ਹੈ ਭਾਵੇਂ ਇਮਾਨਦਾਰ ਨਹੀਂ ਗਾ ਇਸ ਲਈ ਬਚ ਕੇ ਆਪਾਂ ਇਹਨਾਂ ਤੋਂ ਚੱਲਣਾ ਵਾ ਔਰ ਆਪਾਂ ਸਭ ਨੇ ਵੋਟ ਆਪਣੇ ਬੱਚੇ ਨੂੰ ਪਾਉਣੀ ਹੈ ਇੱਥੋਂ ਦਾ ਤੁਹਾਡਾ ਇਹਨੂੰ ਤਾਂ ਤੁਸੀਂ ਜਦੋਂ ਮਰਜ਼ੀ ਜਾ ਕੇ ਫੜ ਸਕਦੇ ਆ ਜਿਹੜੇ ਸਾਹਮਣੇ ਬੈਠੇ ਬਜ਼ੁਰਗ ਤੁਸੀਂ ਇਹ ਵੀ ਕਹਿ ਸਕਦੇ ਕੋਈ ਗੋਲਡੀ ਗੱਲ ਸੁਣ ਆਊਗਾ ਨਾ ਤੁਹਾਡੇ ਕੋਲ ਕੋਈ ਵੱਡੀ ਬਾਤ ਆ ਕਹਿ ਸਕਦੀ ਕਿ ਬੇਟਾ ਇੱਧਰ ਆ ਕੋਈ ਛੋਟਾ ਕਹਿ ਸਕਦਾ ਭਾਜੀ ਇੱਧਰ ਆਇਓ ਤੇ ਭਗਵੰਤ ਮਾਨ ਨੂੰ ਕਿੱਥੇ ਲੱਭੋਗੇ ਇੱਕੀ ਤੋਂ ਬਾਅਦ ਦੱਸੋ ਜਰਾ ਦੱਸੋ ਕਿੱਥੇ ਲੱਭੋਗੇ ਤਾਂ ਆਹ ਕੰਮ ਕਰਦਾ ਹੋਣਾ ਵਾ ਬਚ ਜਿਓ ਬਸ ਮੈਂ ਤਾਂ ਤੁਹਾਨੂੰ ਇਹ ਵਾਰਨਿੰਗ ਦੇਣ ਆਇਆ ਵਾ ਨਹੀਂ ਤਾਂ ਰਾਜ ਆਪਣੇ ਤੇ ਸਿੱਧੇ ਤੌਰ ਤੇ ਇਹਨਾਂ ਲੋਕਾਂ ਦੇ ਕੰਮ ਲੋ ਅਖੀਰਲੀ ਸ਼ੁਗਲ ਦੀ ਗੱਲ ਸੁਣ ਕੇ ਤੇ ਮੈਂ ਅਲਵਿਦਾ ਲੈਣਾ ਤੁਹਾਡੇ ਤੋਂ ਪੰਜਾਬ ਨਾ ਜਿਹੜਾ ਇਹਦੀ ਜ਼ੁਬਾਨ ਦੇ ਵਿੱਚ ਵੀ ਵਿਲੱਖਣ ਪਾਓ ਕੁਛ ਸ਼ਬਦ ਇੱਦਾਂ ਦੇ ਨੇ ਜਿਹੜਾ ਬਾਹਰਲਾ ਬੰਦਾ ਨਾ ਹੀ ਲੈ ਸਕਦਾ ਮੇਰੇ ਕੋਲ ਕੇਜਰੀਵਾਲ ਦੇ ਪੱਤਰਕਾਰ ਕਹਿੰਦੇ ਜੀ ਕੇਜਰੀਵਾਲ ਕਹਿੰਦਾ ਇੱਕ ਮੌਕਾ ਮੈਨੂੰ ਦਿਓ ਮੌਕਾ ਮੈਨੂੰ ਦਿਓ ਮੌਕਾ ਮੈਨੂੰ ਦਿਓ ਮੌਕਾ ਮੰਗਦਾ ਫਿਰਦਾ ਮੈਂ ਕਿਹਾ ਮੌਕਾ ਦੇ ਦਿੰਦੇ ਆ ਕੇਜਰੀਵਾਲ ਨੂੰ ਕਹਿ ਘੁੱਗੀ ਕਹਿ ਕੇ ਦਿਖਾ ਦੇ ਲੈ ਆਊਗਾ ਤੁਹਾਡੇ ਇੱਥੇ ਕਚਹਿਰੀ ਨੂੰ ਕਹਿ ਘੁੱਗੀ ਕਹਿ ਕੇ ਦਿਖਾ ਦੇ ਉਹ ਗੁਰਪ੍ਰੀਤ ਘੁੱਗੀ ਸਾਡਾ ਪ੍ਰਧਾਨ ਸੀਗਾ ਜਿਹੜਾ ਜਿਹੜਾ ਅੱਜ ਦਾ ਜ਼ਿਕਰ ਕਰ ਉਹਨੂੰ ਨਾ ਬੁਲਾਉਂਦਾ ਗੁੱਗੀ ਜੀ ਇਧਰ ਆਇਓ ਗੁੱਗੀ ਜੀ ਇਧਰ ਬੈਠੋ ਉਹ ਜਿਹੜਾ ਬੰਦਾ ਯਾਰ ਪੰਜਾਬ ਦੀ ਜ਼ੁਬਾਨ ਨਹੀਂ ਸਮਝਦਾ ਲਫ਼ਜ਼ ਨਹੀਂ ਬੋਲ ਸਕਦਾ ਹੁਣ ਮੈਸੇਜ ਭੇਜਦਾ ਟੈਲੀਫੋਨ ਦੇ ਉੱਤੇ ਫਰਜ਼ੀ ਜੇ ਪੰਜਾਬੀ ਬੋਲ ਕੇ ਸਾਹਮਣੇ ਲਿਖ ਲੈਂਦੇ ਆ ਪੰਜਾਬੀ ਅੰਗਰੇਜ਼ੀ 'ਚ ਵੀ ਲਿਖੀ ਜਾ ਸਕਦੀ ਆ ਹਿੰਦੀ 'ਚ ਵੀ ਲਿਖੀ ਜਾ ਸਕਦੀ ਆ ਉਹ ਬੋਲ ਕੇ ਤੁਹਾਨੂੰ ਟੈਲੀਫੋਨਾਂ ਤੇ ਆ ਰਿਹਾ ਸਰਤਾਜ ਸਿੰਘ ਜੀ ਮੈਂ ਤੁਹਾਡਾ ਆਪਣਾ ਕੇਜਰੀਵਾਲ ਬੋਲਦਾ ਵਾਂ ਨਹੀਂ ਤਾਂ ਥੋੜ੍ਹੀ ਗੱਲ ਬਣਦੀ ਆ ਗੱਲ ਤਾਂ ਜੋ ਪੰਜਾਬੀ ਜੋ ਲਫ਼ਜ਼ ਜੋ ਜ਼ੁਬਾਨ ਜੋ ਅਸੀਂ ਜੋ ਪੰਜਾਬ ਦੇ ਲੋਕ ਜੋ ਤੁਸੀਂ ਲੋਕ ਜੋ ਆਹ ਪੈਣਾ ਸਾਡੀਆਂ ਕਰ ਸਕਦੀਆਂ ਪੰਜਾਬ ਦੇ ਵਾਸਤੇ ਉਹ ਕੋਈ ਹੋਰ ਨਹੀਂ ਕਰ ਸਕਦਾ ਮੇਰਾ ਲੱਗ ਗਿਆ ਹੁਣ ਪੂਰਾ ਜ਼ੋਰ ਮੈਂ ਜਾਣਾ ਭਲਾਤ ਵੀ ਮੈਂ ਉੱਥੇ ਵੀ ਲੜਨੀ ਉਹ ਬੜੀ ਵੱਡੀ ਔਰਤ ਹੈ ਉਹ ਮੇਰੇ ਨਿਕਲ ਚੱਲਦਾ ਸੀ ਕੁਛ ਹੋਰ ਉਹ ਬੜਾ ਸਰਮਾਏਦਾਰ ਪਾਰਟੀ ਆ ਉਹ ਉਹਦੇ ਕੋਲ ਡੇਰਾ ਵਾ ਭਰਾਓ ਪੂਰਾ ਸਿੱਧਾ ਹੀ
ਤੇ ਸ਼ਾਮ ਨੂੰ ਜਿਹੜੀ ਗੋਲਕ ਚ ਲੋਕੀ ਵਿਚਾਰੇ ਮੱਥਾ ਟੇਕਦੇ ਨੇ ਸ਼ਾਮ ਨੂੰ ਇੱਥੋਂ ਚਾਬੀ ਖੋਲ ਕੇ ਸਾਰੇ ਕੱਢ ਕੇ ਜੇਬ ਚ ਪਾ ਲੈਂਦੀ ਆ। ਇਹ ਸੌਖੀ ਲੜਾਈ ਨਹੀਂ, ਪਰ ਮੈਂ ਇਹ ਸਮਝਿਆ ਕਿ ਮੈਂ ਗੋਲੀ ਦੇ ਹੱਕ ਵਿੱਚ ਜ਼ਰੂਰ ਉਤਰਾਂ। ਮੈਨੂੰ ਚਾਰ ਵੋਟਾਂ ਭਾਵਾਂ ਘੱਟ ਪੈ ਜਾਣ, ਪਰ ਮੈਂ ਇਹਨਾਂ ਲੋਕਾਂ ਦਾ ਪਖੰਡੀ ਫਰਜ਼ੀ ਇਨਕਲਾਬੀਆਂ ਦਾ ਪਰਦਾ ਫਾਸ਼ ਕਰਕੇ ਜ਼ਰੂਰ ਆਉਣਾ। ਸੋ ਮੈਂ ਹੁਣ ਨਾਰੇ ਲਾਉਣੇ ਆ ਦੋ ਤਿੰਨ। ਵੈਸੇ ਤਾਂ ਤੁਸੀਂ ਬਹੁਤ ਜਜ਼ਬਾਤ ਨਾਲ ਜੁੜੇ ਹੋਏ ਹੋ, ਪਰ ਕਈ ਵਾਰੀ ਵਿੱਚ ਬੰਦੇ ਆਏ ਹੁੰਦੇ ਥੋੜੇ ਜਿਹੇ ਨਾ ਉਹ ਦੁਚਿੱਤੀ ਚ ਹੁੰਦੇ ਨੇ ਕਿ ਯਾਰ ਗੋਲਡੀ ਨੂੰ ਪਾਈ ਦੀ ਕਿ ਚਲੋ ਸ਼ਰਾਬੀ ਨੂੰ ਪਾ ਲੈਂਦੇ ਆ, ਨਹੀਂ ਯਾਰ ਕੋਈ ਨਹੀਂ ਇਹਨੂੰ ਪਾ ਲੈਂਦੇ ਆ। ਉਹ ਦੁਚਿੱਤੀ ਵਾਲਿਆਂ ਨੂੰ ਮੇਰਾ ਕਹਿਣਾ ਵਾ ਕਿ ਰਾਤ ਨੂੰ ਘਰ ਜਾ ਕੇ ਕਿੰਨੀ ਸੋਚ। ਮੈਂ 25 ਸਾਲ ਦਾ ਰਾਜਨੀਤਿਕ ਜਾਂ ਸੱਤ ਮੁਕੱਦਮੇ ਮੇਰੇ ਤੇ ਬਾਦਲ ਨੇ ਕੀਤੇ ਸੀਗੇ। ਆ ਜਿਹੜੀ ਜੇਲ੍ਹ ਕੱਟੀ ਹੈ ਨਾ ਪੰਜਾਬ ਕਰਕੇ ਕੱਟੀ ਹੈ, ਮੈਨੂੰ ਵੀ ਸੁਣਿਆ ਆਉਂਦੇ ਸੀ ਬੀਜੇਪੀ ਵਾਲੇ ਕਿ ਆ ਜਾ ਕਾਕਾ ਤੇਰੀ ਅਮਿਤ ਸ਼ਾਹ ਨਾਲ ਤੇਰੀ ਮੋਦੀ ਨਾਲ ਹੈਲੋ ਹਲੋ ਕਰਾ ਦਿੰਦੇ ਆ, ਕੋਈ ਗੱਲ ਨੀ ਮੁਕੱਦਮਾ ਵਾਪਸ ਲੈ ਲਾਂਗੇ। ਮੈਂ ਕਹਿੰਦਾ ਜੀ ਕੋਈ ਨੀ, ਜੇਲ੍ਹ ਜਾਣਾ ਇੱਕ ਮਜ਼ਬੂਰ ਹੈ, ਚੱਲਣ ਦਿਓ ਜੋ ਹੋ ਰਿਹਾ ਵਾ। ਜੇਲ੍ਹ ਸੌਖੀ ਨਹੀਂ ਹੁੰਦੀ ਵੀ ਲੱਗਦਾ ਹੁੰਦਾ ਕੋਈ ਗੱਲ ਨੀ, ਜੇਲ੍ਹ ਕੱਟਾ ਹੈ ਜੀ ਇੱਦਾਂ ਨਹੀਂ ਹੁੰਦੀ, ਜੇਲ੍ਹ ਜੇਲ੍ਹ ਨਹੀਂ ਆਪਾਂ। ਪਰ ਫਿਰ ਮੈਂ ਸੋਚਿਆ ਕਿ ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਉਹਨਾਂ ਦੇ ਨਾ ਨੈਸ਼ਨਲ ਸਿਕਿਉਰਿਟੀ ਐਕਟ ਲਾਉਂਦੇ ਸੀਗੇ ਉਹਨਾਂ ਦਿਨਾਂ 'ਚ, ਉਹਨਾਂ ਨੂੰ ਇੱਕ ਵਾਰ ਪੂਰੇ 365 ਦਿਨ ਦੀ ਅਪੀਲ ਕੋਈ ਨਹੀਂ ਸੀਗੀ, 365 ਦਿਨ ਤੁਸੀਂ ਕੁਛ ਨਹੀਂ ਪੁੱਛ ਸਕਦੇ ਕਿ ਉਹਨਾਂ ਨੂੰ। ਅਗਰਤਲਾ ਸ਼ਹਿਰ ਹੈ ਤ੍ਰਿਪੁਰਾ, ਵੈਸਟ ਬੰਗਾਲ ਦੇ ਲਾਗੇ, ਕੈਲਕਟਾ ਦੇ ਲਾਗੇ, ਉੱਥੇ ਰੱਖਿਆ ਸੀ। ਬਾਕੀ ਹੋਰ ਵੀ ਬੜਾ ਜਗ੍ਹਾ 'ਤੇ ਰੱਖਿਆ, ਹਜ਼ਾਰੀਬਾਗ, ਕਿਉਂਝਰ, ਉੜੀਸਾ 'ਚ, ਹਜ਼ਾਰੀਬਾਗ ਬਿਹਾਰ 'ਚ, ਫਤਿਹਪੁਰ ਸਿਕਰੀ ਯੂਪੀ 'ਚ, ਤਿਹਾੜ, ਅੰਬਾਲਾ, ਬੁੜੈਲ, ਸਾਰੀਆਂ ਜਿਹੜੀਆਂ। ਮੈਂ ਨਿੱਕਾ ਜਿਹਾ ਹੁੰਦਾ ਸੀ, ਏਦਾਂ ਸੀ ਜਦੋਂ ਐਮਰਜੈਂਸੀ 'ਚ ਉਹਨਾਂ ਨੂੰ 75 'ਚ ਕੈਦ ਕੀਤਾ, 19 ਮਹੀਨੇ ਪੂਰੇ ਅੰਦਰ ਰੱਖਿਆ ਗਿਆ। ਮੈਂ ਕਿਹਾ ਜੇ ਮੇਰਾ ਪੇ ਜੇਲ੍ਹ ਕੱਟ ਸਕਦਾ ਤਾਂ ਤੈਨੂੰ ਕੀ ਹੋਇਆ। ਤੇ ਮੈਂ ਜਦੋਂ ਗਿਆ ਅੰਦਰ ਜੇਲ੍ਹ 'ਤੇ, ਮੇਰੀ ਨਾਲ ਦੀ ਬੈਰਕ ਵਿੱਚ ਨਾ ਬਲਵੰਤ ਸਿੰਘ ਰਾਜੂ ਆਉਣਾ, ਭਾਈ ਬਲਵੰਤ ਸਿੰਹ ਰਾਜੂ ਆਉਣਾ, ਉਹ ਕਿ 26 ਸਾਲ ਦਾ ਅੰਦਰ। ਮੈਂ ਕਿਹਾ ਯਾਰ ਆਹ 26 ਸਾਲ ਦਾ ਅੰਦਰ ਤੇ ਤੈਨੂੰ 2-4-6 ਮਹੀਨੇ ਰੱਖ ਲੈਣਗੇ, ਹੋਰ ਕੀ ਕਰ ਲੈਣਗੇ। ਸੋ ਇਸ ਲਈ ਪਾਓ, ਜਿੱਥੇ ਪੰਜਾਬ ਹੈ, ਜਿੱਥੇ ਪੰਜਾਬ ਦੀ ਗੱਲ ਹੈ ਉੱਥੇ 100 ਜੇਲ੍ਹਾਂ ਕੱਟਣੀਆਂ ਕਬੂਲ ਆ, ਪਰ ਇਹਨਾਂ ਸਾਹਮਣੇ ਈਨ ਨਹੀਂ ਮੰਨਣੀ, ਇਹਨਾਂ ਦੇ ਗੋਡੇ ਨਹੀਂ ਟਿਕਣੇ, ਤੇ ਪੰਜਾਬ ਦਾ ਜਿਹੜਾ ਝੰਡਾ ਹਮੇਸ਼ਾ ਆਪਾਂ ਬੁਲੰਦ ਰੱਖਣਾ। ਹੁਣ ਮੇਰੇ ਨਾਰਿਆਂ ਦਾ ਜਵਾਬ ਦਿਓ, ਵੋਟਾਂ ਕਿਹਨੂੰ ਪਾਉਣੀਆਂ, ਇੱਕ ਉਹ ਲਾਉਣਾ ਮੈਂ ਨਾਰਾ, ਤੇ ਇੱਕ ਗੋਲਡੀ ਦੇ ਹੱਕ 'ਚ ਨਾਰਾ ਲਾਉਣਾ। ਜਿਹੜੇ ਨਹੀਂ ਹਜੇ ਵੋਟ ਪਾਉਣੀ ਨਾ ਬੋਲੋ, ਕੋਈ ਗੱਲ ਨਹੀਂ ਗੀ, ਤੇ ਜਿਹਨਾਂ ਨੇ ਪਾਉਣੀ ਹੈ ਉਹ ਜਰਾ ਟਿਕਾ ਕੇ, ਕਿਉਂਕਿ ਲਾਈਵ ਹੋ ਰਿਹਾ, ਇਹ ਦੁਨੀਆਂ 'ਚ ਜਾ ਰਹੀ ਹੈ ਇਸ ਵੇਲੇ ਸਾਰਾ, ਤਾਂ ਦਿਖਾਈ ਦੇ ਰਿਹਾ ਕਰਨ, ਇਹ ਸਾਰਾ ਇਸ ਵੇਲੇ ਅਮੈਰੀਕਾ ਵੀ ਦੇਖ ਰਿਹਾ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, ਮਿਡਲ ਈਸਟ, ਸਾਰੇ ਮੁਲਕ ਦੇਖ ਰਹੇ ਨੇ। ਦਲਬੀਰ ਗੋਲਡੀ ਕਿਆ ਬਾਤ ਹੈ, ਇਹ ਵੋਟਾਂ ਪੈ ਗਈਆਂ ਸਾਰੀਆਂ। ਦਲਬੀਰ ਗੋਲਡੀ, ਦਲਬੀਰ ਸਿੰਘ ਗੋਲਡੀ, ਵੋਟ ਕਿਸ ਨੂੰ ਪਾਉਣੀ ਆ? ਅੱਧੇ ਗੋਲਡੀ ਨੂੰ ਬੋਲ ਸਕਦੇ, ਗੋਲਡੀ ਵੀ ਪੰਜਾ ਇੱਕ ਹੀ ਗੱਲ ਹੈ। ਵੋਟ ਕਿਸ ਨੂੰ ਪਾਉਣੀ ਆ? ਵੋਟ ਕਿਸ ਨੂੰ ਪਾਉਣੀ ਆ? ਜੀਵੇ ਰਹੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ